दुनिया के हर कोने विच बैठे सारे ही सत्कारयोग पंजाबियों का मैं थोड़ा अपना दोस्त ते होस्ट गुरजीत सिंह एक बार फिर तो सारयां दा रेडियो चन परदेसी दे वेड़े दे विच स्वागत करदा जी ते सारयां नूं सत्कार सहित सत श्री अकाल अदाब ते नमस्कार आखदा ते हाजरां जी तुहाडा अपना प्रोग्राम लैके शो गुरजीत दा रोज की तरह जी आज जिमें तारीख 28 मई 2021 करद सब तो पहला अज के दिन के जानी कि पिछोकड़ इतिहास के उ मारने एक बार झाती सन 1970 आल इंडिया ट्रेड यूनियन कांग्रेस की रस्मी तौर पर वंड हुई 1996 प्रधानमंत्री अटल बिहारी वाजपेयी ने अस्तीफा दिता 1998 पाकिस्तान ने 5 भूमिगत परमाणु प्रवेक्षण किते इस तो पहला एक हफ्ता तकरीबन भारत ने भी इसे तरह के परीक्षण किते सन 2008 दे विच नेपाल दे विच 240 साल पुरानी राजतंत्र का अंत होया ए सीगा जी अज जानी कि 28 मई 2021 दे पिछोकड़ इतिहास की गल ते हुण करदे आं अपने अज दे शो जानी कि शो गुरजीत दा दी गलबात अज जिवें कि तुहानू सारयां नू पता है जी कि अज फ्राइडे है ते फ्राइडे नू अक्सर साडे नाल डाक्टर शेर सिंह मंडेर जी अपनी हाजरी लवांदे ने ते अज दा विशा भी साडी जिंदगी दे नाल बहुत ही ज्यादा जुड़िया होया जानी कि ओ पेड़ ओ दरख्त ओ ट्री जो साडी जिंदगी दे विच साडे वास्ते अहम रोल अदा करदा है ओ है जी निम दा साडे जीवन दे विच की योगदान है इन्हां गल्लां दे उते अज असी विचार वटांदरा करांगे क्योंकि इत्थे मैं सारे स्रोतियां नूं दसदा जी भी निम जिहड़ी है ओह तकरीबन भारत दे विच 4000 साल पुराना इस दा प्रयोग शुरू कीता गया सी इस नूं हर एक जड़ी बूटी दे तौर दे उते मनाया जांदा है मन्निया जांदा हर एक कई ऐसिया मेडिसन ने जिन्हां दे विच इसकी वरतों की जाती है ते तुहानू सारयां नू दसदा जी कि निम दा पेड़ तकरीबन 75 फुट की लंबाई तक वध सकदा है ते पर अक्सर असी किते ना किते इस बूटे की जिहड़ी मेन जिहड़ियां गल्लां बातां ने जां इस दे मेन साडे वास्ते जिंदगी दे विच की इहदे बेनीफिट ने की गुण ने उन्हां तों असी वांझे हुंदे आ क्योंकि साडे अक्सर आंढ गुआंढ दे विच इह दरख्त लग्या हुंदा है जंगलां दे विच जेकर असी गल करिए तां उत्थे निम दा दरख्त नहीं हुंदा निम दा दरख्त सिर्फ ते सिर्फ पिंडां शहरां गलियां मोहल्लियां दे विच हुंदा है अक्सर ही तुसी इस नूं अपने आले दुआले देखदे हो ते जदों भी कहिंदे ने किसी घर दे विच अक्सर किसी भी बच्चे दा जन्म हुंदा तां सब तों पहलां असी अपने परिवारां दे विच दरवाजिआं दे गेट दे उत्ते निम जरूर पांदे हां ते निम दे होर की फायदे ने साडी जिंदगी दे विच इस गल्लबात दे उते हर एक जवाब देण वास्ते तुहाडे वास्ते हाजिर होणगे जी डाक्टर शेर सिंह मंडेर ते जेकर तुसी भी डाक्टर साहब नाल कोई भी गल्लबात सांझी करनी चाहुंदे हो जां कोई सवाल पुछना चाहुंदे हो तां पुछ सकदे जी इन्हां नंबरां दे राही यूनाइटेड स्टेट तो 815-676-0004 कैलिफोर्निया 559-512-1128 वैनकूवर 778-819-6383 ऑस्ट्रेलिया 039-013-4419 होंगकोंग 817-001-36 यूनाइटेड किंगडम 3287-2145 यूके 330-998-1109 ते भारत दा नंबर है जी 988
8909139। इन्हां नंबरां दे राही तुसी अज डॉक्टर शेर सिंह मंडेर जी दे नाल गलबात सांझी कर सकदे हो। निम दे साडे जीवन दे विच की योगदान आ, ते जदों तक मैं डॉक्टर शेर सिंह मंडेर नूं तुहाडी कचहरी दे विच हाजिर करदा जी, तुसी सुनो एक गीत, फिर करदे आ जी अज दे इस विषय दे उते गलबात। बिल्कुल जी, कहंदे ने रोटी खाधी है कि नहीं, कल्ली मां पुछदी, किन्ने डालर कमांदा, बाकी सारे पुछदे, क्योंकि मां नूं साडे अपने अपने पुत्तां दा भिख फिकर हुंदा है, क्योंकि ओ पुत्तां दे साहां जिहड़े चलदे हुंदे ने ओ मां दीआं आंदरां दे विच्चों निकले हुंदे ने। ते उसे तरह दी साडी जिंदगी जां साडे जीवन बारे अक्सर ही साडे जिहड़े डाक्टर साहिबान हुंदे ने उहनां नूं वी अपने अपने सारे ही पेशेंटां दा फिकर हुंदा, क्योंकि उन्हां पेशेंटां नूं किते ना किते जिंदगी दे विच बचाण दे विच सब तों वड्डा रोल हुंदा ओ डाक्टर साहब दा हुंदा। ते अज जिवें कि साडे नाल डाक्टर शेर सिंह मंडेर जुड़ चुके ने, ओ साडे जिंदगी दे विच निम दे दरख्त बारे साडे नाल जानकारी जां साडे नाल गल्लबात सांझी करनगे। ते जेकर तुसी भी कोई गल्लबात पुछनी चाहते हो जां कोई सवाल पुछना चाहते हो जां कोई गल सांझी करनी चाहते हो, तां कॉल कर सकदे हो जी 9888909139 ਦੇ ਉੱਤੇ। ਡਾਕਟਰ ਸ਼ੇਰ ਸਿੰਘ ਮੰਡੇਰ ਸਾਡੇ ਨਾਲ ਇਸ ਵਕਤ ਰੇਡੀਓ ਚੰਨ ਪਰਦੇਸੀ ਦੇ ਨਾਲ ਜੁੜ ਚੁੱਕਦੇ ਨੇ। ਡਾਕਟਰ ਸਾਹਿਬ, ਤੁਹਾਡਾ ਰੇਡੀਓ ਚੰਨ ਪਰਦੇਸੀ ਦੇ ਵਿੱਚ ਸਵਾਗਤ ਹੈ ਜੀ। ਮਿਹਰਬਾਨੀ, ਸ਼ੁਕਰੀਆ ਬਲਜੀਤ ਸਿੰਘ ਜੀ। ਰੇਡੀਓ ਚੰਨ ਪਰਦੇਸੀ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ, ਪਹਿਲਾਂ ਤਾਂ ਸਭ ਤੋਂ ਪਹਿਲਾਂ ਕਿਉਂਕਿ ਕੁਛ ਸਮਾਂ ਹੈ ਨਾ, ਇੱਕ ਵੀਕ ਨਿਕਲ ਗਿਆ ਆਪਣੀ ਗੱਲਬਾਤ ਹੋਇਆ ਨੂੰ, ਤੇ ਤੁਸੀਂ ਇਹ ਦੱਸੋ ਵੀ ਤੁਹਾਡੀ ਸਿਹਤ ਤੰਦਰੁਸਤ ਹੈ, ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ ਜੀ? ਸੁਖਬੀਰ ਸਿੰਘ ਜੀ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਖੁਸ਼ ਆਨੰਦ ਮੰਗਲ ਆ, ਔਰ ਇਸੇ ਤਰ੍ਹਾਂ ਚੰਨ ਪਰਦੇਸੀ ਰੇਡੀਓ ਦੇ ਮਾਧਿਅਮ ਤੋਂ ਸਾਰਿਆਂ ਦੇ ਲਈ ਅਸੀਂ ਤੰਦਰੁਸਤੀ ਮੰਗਦੇ ਹਾਂ। ਤੇ ਡਾਕਟਰ ਸਾਹਿਬ, ਗੱਲ ਕਰਦੇ ਆ ਜੀ ਨਿੰਮ ਦੇ ਦਰਖਤ ਦੀ, ਬਹੁਤ ਹੀ ਗੁਣਕਾਰੀ ਹੈ, ਪਤਾ ਨੀ ਕੀ ਉਹਦੇ ਵਿਚ ਔਗਣ ਨੇ ਉਹ ਸਾਨੂੰ ਤੁਸੀਂ ਦੱਸ ਸਕਦੇ ਹੋ। ਤੇ ਜੇਕਰ ਨਿੰਮ ਦੇ ਦਰਖਤ ਦੀ ਗੱਲਬਾਤ ਕਰੀਏ ਤਾਂ ਸਾਡੇ ਮਨੁੱਖੀ ਜੀਵਨ ਦੇ ਵਿਚ ਇਸ ਦਾ ਕੀ ਫਾਇਦਾ ਹੈ? ਗੁਰਜੀਤ ਸਿੰਘ ਜੀ, ਜਿਸ ਤਰ੍ਹਾਂ ਪਿਛਲੇ ਸਮੇਂ ਤੋਂ ਆਪਾਂ ਹਰੇਕ ਬਿਮਾਰੀ ਅਤੇ ਉਸ ਦੇ ਇਲਾਜ ਬਾਰੇ ਗੱਲ ਕਰਦੇ ਆ ਰਹੇ, ਅੱਜ ਮੈਂ ਉਸ ਤੋਂ ਇੱਕ ਵੱਖਰਾ ਵਿਸ਼ਾ ਸ਼ੁਰੂ ਕਰਨ ਬਾਰੇ ਸੋਚਿਆ ਵੀ ਆਪਾਂ ਹਰੇਕ ਤਰ੍ਹਾਂ ਦੀ ਜੜੀ ਬੂਟੀ ਅਤੇ ਹਰੇਕ ਤਰ੍ਹਾਂ ਦੇ ਉਸ ਦਰਖਤ ਬਾਰੇ ਚੰਨਾ ਪਾਉਣ ਦੀ ਕੋਸ਼ਿਸ਼ ਕਰੀਏ ਜੋ ਸਾਡੇ ਮਨੁੱਖੀ ਜ਼ਿੰਦਗੀ ਵਿਚ ਲਾਭਦਾਇਕ ਨੇ। ਠੀਕ ਹੈ ਜੀ। ਉਹਨਾਂ ਵਿਚੋਂ ਮੈਂ ਅੱਜ ਦਾ ਜੋ ਵਿਸ਼ਾ ਚੁਣਿਆ ਉਹ ਨਿੰਮ ਦਾ ਦਰਖਤ ਸੰਬੰਧੀ ਚੁਣਿਆ। ਜੋ ਪੁਰਾਣੇ ਸਮੇਂ ਵਿਚ ਕੋਈ ਹੀ ਘਰ ਅਜਿਹਾ ਹੋਣਾ ਜਿੱਥੇ ਨਿੰਮ ਦਾ ਦਰਖਤ ਨਾ ਹੋਵੇ। ਬਿਲਕੁਲ ਜੀ। ਜਿੱਥੇ ਨਿੰਮ ਇੱਕ ਛਾਂ ਦੇ ਤੌਰ ਤੇ ਲਾਇਆ ਜਾਂਦਾ ਸੀ, ਉਸ ਨਾਲੋਂ ਵੱਧ ਜਿਹੜੇ ਸਾਡੇ ਬਜ਼ੁਰਗ ਹੁੰਦੇ ਸੀ ਉਹਨਾਂ ਦੇ ਗੁਣਾਂ ਤੋਂ ਪ੍ਰਭਾਵਿਤ ਹੋ ਕੇ ਨਿੰਮ ਦਾ ਰੁੱਖ ਲਾਉਣਾ ਜਿੱਥੇ ਆਪਣਾ ਫਰਜ਼ ਜਾਂ ਉਹ ਆਪਣਾ ਧਰਮ ਸਮਝਦੇ ਸੀਗੇ ਵੀ ਸਾਡੇ ਘਰ ਦੇ ਵਿੱਚ ਨਿੰਮ ਦਾ ਦਰਖਤ ਲਾਉਣਾ ਬਹੁਤ ਜ਼ਰੂਰੀ ਹੈ। ਹਾਂਜੀ। ਕਿਉਂ ਪੁਰਾਣੇ ਸਮੇਂ ਦੇ ਵਿੱਚ ਉਦੋਂ ਦਵਾਈਆਂ ਜਿਵੇਂ ਐਲੋਪੈਥੀ ਦਵਾਈਆਂ ਬਹੁਤ ਘੱਟ ਹੁੰਦੀਆਂ ਸੀਗੀਆਂ, ਜਿੱਦਾਂ ਏਦਾਂ ਦੀਆਂ ਜੜੀ ਬੂਟੀਆਂ ਜਾਂ ਏਦਾਂ ਦੇ ਜੋ ਗੁਣਕਾਰੀ ਦਰਖਤ ਹੁੰਦੇ ਸੀਗੇ ਉਹਨਾਂ ਤੋਂ ਹੀ ਬਿਮਾਰੀਆਂ ਦੂਰ ਕੀਤੀਆਂ ਜਾਂਦੀਆਂ ਸਨ। ਠੀਕ ਹੈ ਜੀ। ਕਿਉਂਕਿ ਜਿਹੜਾ ਇੱਕ ਨਿੰਮ ਦਾ ਦਰਖਤ ਆ ਇੱਕ ਚਮਤਕਾਰੀ ਦਰਖਤ ਆ, ਪਰ ਅੱਜ ਦੇ ਸਮੇਂ ਵਿੱਚ ਜਿਹੜੀ ਸਾਡੀ ਅੱਜ ਦੀ ਪੀੜ੍ਹੀ ਆ ਉਹਨੂੰ ਇਹਦੇ ਬਾਰੇ ਬਹੁਤ ਘੱਟ ਨੌਲੇਜ ਆ, ਜਾਂ ਜੇ ਆਪਾਂ ਕਹਿ ਲਈਏ ਭੁੱਲਦੀ ਜਾ ਰਹੀ। ਠੀਕ ਹੈ ਜੀ। ਹਾਂਜੀ। ਜਿੱਥੇ ਨਿੰਮ ਜਿਹੜੀ ਇੱਕ ਛਾਂ ਸਾਡੇ ਵਿਹੜੇ ਦੀ ਛਾਂ ਦੇ ਤੌਰ ਤੇ ਸਾਡੇ ਵਿਹੜੇ ਦਾ ਸ਼ਿੰਗਾਰ ਦਾ ਦਰਖਤ ਦੇ ਤੌਰ ਤੇ ਜਾਣੇ ਜਾਂਦੇ ਸੀਗਾ, ਉੱਥੇ ਸਾਡੀ ਸਿਹਤ ਲਈ ਗੁਣਾਂ ਨਾਲ ਭਰਪੂਰ ਪਈ ਆ। ਠੀਕ ਹੈ ਜੀ। ਪੁਰਾਣੇ ਸਮੇਂ ਵਿੱਚ ਜਿਵੇਂ ਨਿੰਮ ਇੱਕ ਘਰੇਲੂ ਤੌਰ ਤੇ ਵਰਤੀ ਜਾਣ ਵਾਲੀ ਪਹਿਲੇ ਨੰਬਰ ਦੀ ਦਵਾਈ ਹੁੰਦੀ ਸੀਗੀ। ਠੀਕ ਹੈ। ਹੁਣ ਜੇ ਆਪਾਂ ਗੱਲ ਕਰੀਏ ਆਯੁਰਵੈਦ ਦੇ ਸਿਧਾਂਤ ਅਨੁਸਾਰ, ਜਿਹੜੀ ਆਯੁਰਵੈਦ ਇੱਕ ਮੰਨੀ ਪ੍ਰਮੰਨੀ ਇੱਕ ਜਿਹੜੀ ਨਿੰਮ ਆ ਇੱਕ ਬਹੁਤ ਹੀ ਪ੍ਰਮੁੱਖ ਦਵਾਈ ਆ। ਠੀਕ ਹੈ ਜੀ। ਜਿਹੜਾ ਨਿੰਮ ਦਾ ਦਰਖਤ ਆ ਇਹਨੂੰ ਇੱਕ ਭਾਰਤ ਵਿੱਚ ਆਪਣੇ ਦੇਸ਼ ਵਿੱਚ ਪਾਇਆ ਜਾਣ ਵਾਲਾ ਇੱਕ ਆਮ ਦਰਖਤ ਆ, ਜੇ ਆਪਾਂ ਕਹੀਏ ਇਹਦੇ ਬਾਰੇ ਹਰ ਇੱਕ ਨੂੰ ਪਤਾ। ਠੀਕ ਹੈ ਜੀ। ਬਹੁਤੀ ਇਹਦੇ ਜ਼ਿਆਦਾ ਦੱਸਣੀ ਜ਼ਰੂਰੀ ਕਿਉਂਕਿ ਹਰੇਕ ਵਿਅਕਤੀ ਨੂੰ ਪਤਾ ਵੀ ਜਿਹੜਾ ਇੱਕ ਨਿੰਮ ਦਾ ਦਰਖਤ ਆ ਇੱਕ ਭਾਰਤ ਵਿੱਚ ਆਮ ਜਿੱਥੇ ਛਾਂ ਲਈ ਲਾਇਆ ਜਾਂਦਾ ਸੀ ਉੱਥੇ ਲਈ ਇਹ ਬਿਮਾਰੀਆਂ ਵਿੱਚ ਬਹੁਤ ਗੁਣਕਾਰੀ ਸੀਗਾ। ਸਾਡੇ ਪੁਰਾਣੇ ਬਜ਼ੁਰਗ ਲਾਉਂਦੇ ਸੀ ਜਿਵੇਂ ਆਪਾਂ ਕਹਿੰਦੇ ਆਓ ਘਰ ਕਹਿੰਦਾ ਨਿੰਮ ਵਾਲੀ ਬੁੜੀ ਦੇ ਘਰ ਜਾਣਾ,
ਪੁਰਾਣੀਆਂ ਕਹਾਵਤਾਂ ਹੁੰਦੀਆਂ ਸੀਗੀਆਂ। ਬਿਲਕੁਲ ਜੀ ਬਿਲਕੁਲ। ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ ਉਹਨਾਂ ਨੇ ਘਰਾਂ ਦੇ ਵਿੱਚ ਕਈਆਂ ਦੇ ਤਿੰਨ ਤਿੰਨ ਚਾਰ ਚਾਰ ਨਿੰਮਾ ਅਸੀਂ ਆਪਣੇ ਪਿੰਡਾਂ ਚ ਵੀ ਦੇਖਿਆ। ਠੀਕ ਹੈ ਜੀ। ਤੇ ਇਹ ਏਦਾਂ ਦਾ ਗੁਣਕਾਰੀ ਦਰਖਤ ਸੀਗਾ। ਹੁਣ ਜੇ ਕਈ ਵਾਰੀ ਜਦੋਂ ਆਪਾਂ ਇਹਦੀ ਘਰੇਲੂ ਵਰਤੋਂ ਵਿੱਚ ਜੇ ਗੱਲ ਕਰੀਏ ਵੀ ਘਰੇਲੂ ਵਰਤੋਂ ਜੇ ਇਲਾਜ ਪ੍ਰਣਾਲੀ ਦੇ ਨਜ਼ਰੀਏ ਤੋਂ ਮੈਂ ਸੋਚਦਾ ਤੇ ਇਹਦੇ ਵਿੱਚ ਹੈਰਾਨੀ ਦੀ ਕੋਈ ਹੱਦ ਨੀ ਰਹਿੰਦੀ। ਹੁਣ ਜਿਵੇਂ ਆਪਾਂ ਦਾਲ ਸਬਜ਼ੀ ਵਿੱਚ ਪੈਣ ਵਾਲੇ ਮਿਰਚ ਮਸਾਲੇ ਉਹਨਾਂ ਨੂੰ ਰਗੜਨ ਲਈ ਜਿਵੇਂ ਨਿੰਮ ਦਾ ਘੋਟਣਾ ਵਰਤਿਆ ਜਾਂਦਾ ਸੀ ਤੇ ਕਈ ਘਰਾਂ ਵਿੱਚ ਅੱਜ ਵੀ ਵਰਤਿਆ ਜਾਂਦਾ। ਨਹੀਂ ਕਈ ਨੀ ਡਾਕਟਰ ਸਾਹਿਬ, ਬਹੁਤ ਘਰਾਂ ਦੇ ਵਿੱਚ, ਮੈਂ ਤਾਂ ਦੱਸਾਂ ਜੀ ਸਾਡੇ ਘਰ ਦੇ ਵਿੱਚ ਵੀ ਨਿੰਮ ਦਾ ਘੋਟਣਾ ਅੱਜ ਵੀ ਹੈ, ਕਿਉਂਕਿ ਕਿਤੇ ਨਾ ਕਿਤੇ ਜਦੋਂ ਵੀ ਚਟਨੀ ਕੁੱਟੀ ਜਾਂਦੀ ਹੈ ਤਾਂ ਉਹ ਨਿੰਮ ਦੇ ਘੋਟਣੇ ਨਾਲ ਹੀ ਕੁੱਟੀ ਜਾਂਦੀ ਹੈ। ਪਰ ਬਲਜੀਤ ਸਿੰਘ ਜੀ, ਇਹ ਅੱਜ ਦਾ ਵਿਗਿਆਨਿਕ ਯੁੱਗ ਹੈ ਵੀ ਜਿਵੇਂ ਮਿਰਚ ਮਸਾਲੇ ਜਾਂ ਤਾਂ ਪੀਸੇ ਹੋਏ ਆਉਂਦੇ ਨੇ ਜਾਂ ਉਹ ਕੁੱਟਣ ਲਈ ਜਿਵੇਂ ਮਿਕਸੀ ਵਗੈਰਾ ਏਦਾਂ ਦੀਆਂ ਮਸ਼ੀਨਾਂ ਆਧੁਨਿਕ ਮਸ਼ੀਨਾਂ ਆ ਗਈਆਂ ਨੇ। ਜਿਹੜਾ ਅੱਜ ਦੀ ਨਵੀਂ ਪੀੜ੍ਹੀ ਆ ਉਹ ਬਹੁਤ ਹੀ ਘੱਟ ਵਰਤੀ ਆ, ਪਰ ਜਿਹੜੀਆਂ ਸਾਡੀਆਂ ਪੁਰਾਣੀਆਂ ਬਜ਼ੁਰਗ ਮਾਤਾਵਾਂ ਨੇ ਉਹ ਅੱਜ ਵੀ ਉਸੇ ਨਿੰਮ ਦੇ ਘੋਟ ਨਾਲ ਜਿੱਦਾਂ ਤੁਸੀਂ ਦੱਸ ਰਹੇ ਵੀ ਚਟਨੀ ਰਗੜਦੀਆਂ ਨੇ, ਪੁਦੀਨੇ ਦੀ ਚਟਨੀ ਹੋ ਗਈ, ਏਦਾਂ ਦੀ ਚਟਨੀ ਪਿਆਜ਼ ਦੀ ਹੋ ਗਈ, ਉਹ ਅੱਜ ਵੀ ਨਿੰਮ ਦੇ ਘੋਟੇ ਨਾਲ ਰਗੜਦੇ ਨੇ। ਬਿਲਕੁਲ ਜੀ। ਤੇ ਉਸ ਨਾਲ ਹੈਰਾਨਕੁਨ ਹੱਦ ਤੱਕ ਚਿਕਿਤਸਾ ਸਿਧਾਂਤ ਨਾਲ ਵੀ ਭਰੇ ਮਿਲਦੇ ਨੇ। ਜਿਵੇਂ ਮੰਨ ਲਓ ਵੀ ਦਾਲ ਸਬਜ਼ੀ ਪੈਣ ਵਾਲੇ ਜਿਹੜੇ ਮਿਰਚ ਮਸਾਲੇ ਨੇ ਉਹ ਚੀਜ਼ਾਂ ਸਿਰਫ ਇੱਕ ਗੀਤ ਦੇ ਸਵਾਦ ਲਈ ਨਹੀਂ, ਸਗੋਂ ਜੇ ਆਪਾਂ ਇਲਾਜ ਪ੍ਰਣਾਲੀ ਨੂੰ ਮੁੱਖ ਰੱਖ ਕੇ ਬਣਾਈ ਜਾਂਦੀਆਂ ਨੇ। ਜੋ ਨਿੰਮ ਇੱਕ ਕੀਟਾਣੂ ਨਾਸ਼ਕ ਦਰਖਤ ਆ, ਕੀਟਾਣੂ ਨਾਸ਼ਕ ਦਰਖਤ ਹੋਣ ਕਰਕੇ ਜਿਹੜੀ ਇਸ ਦੀ ਵਰਤੋਂ ਆ ਉਹ ਕਿਸੇ ਵੀ ਤਰੀਕੇ ਨਾਲ ਮਨੁੱਖ ਨੂੰ ਕੀਟਾਣੂ ਤੋਂ ਰਹਿਤ ਕਰਨ ਲਈ ਵਰਤੀ ਜਾਂਦੀ ਆ। ਇਸ ਲਈ ਜਿਹੜੇ ਮਿਰਚ ਮਸਾਲੇ ਰਗੜਨ ਵਾਸਤੇ ਜਿਹੜਾ ਨਿੰਮ ਦਾ ਘੋਟਾ ਬਣਾਇਆ ਗਿਆ ਸੀ ਉਹ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀ ਉਹਨਾਂ ਨੇ ਇਸ ਨੂੰ ਇਸੇ ਤਰਜ਼ ਤੇ ਬਣਾਇਆ ਸੀਗਾ ਵੀ ਇਹਦੇ ਵਿੱਚ ਇਹੋ ਜਿਹੇ ਗੁਣ ਨੇ। ਮੰਨ ਲਓ ਵੀ ਕੋਈ ਆਪਾਂ ਮਿਰਚ ਮਸਾਲਾ ਵੀ ਰਗੜਦੇ ਆ ਜਾਂ ਕੋਈ ਜਿੱਦਾਂ ਕੋਈ ਬਾਜ਼ਾਰ ਕੋਈ ਮਤਲਬ ਇਹ ਆ ਜਿਵੇਂ ਧਨੀਆ ਵਗੈਰਾ ਹੋ ਗਿਆ ਜਾਂ ਉਹਦੇ ਨਾਲ ਕੋਈ ਵੀ ਕੀਟਾਣੂ ਲੱਗਿਆ ਹੋਊ ਤਾਂ ਜਿਹੜਾ ਨਿੰਮ ਦਾ ਘੋਟਣਾ ਇਹਦੇ ਨਾਲ ਉਹਨੇ ਕੀਟਾਣੂ ਤੋਂ ਰਹਿਤ ਹੋ ਜਾਣਾ। ਠੀਕ ਹੈ। ਦੂਸਰੀ ਗੱਲ ਜਿਵੇਂ ਤੁਸੀਂ ਗੱਲ ਕਰੀ ਸੀ ਜਦੋਂ ਪੁਰਾਣੇ ਸਮੇਂ ਦੇ ਵਿੱਚ ਕੋਈ ਬੱਚਾ ਜੰਮਦਾ ਸੀਗਾ ਤਾਂ ਉਸ ਘਰ ਦੇ ਅੱਗੇ ਪਿੱਪਲ ਦੇ ਪੱਤੇ ਨਿੰਮ ਦੇ ਪੱਤੇ ਉਹ ਆਮ ਟੰਗੇ ਜਿਹੇ ਦੇਖੇ ਜਾਂਦੇ ਸੀਗੇ। ਬਿਲਕੁਲ, ਅੱਜ ਵੀ ਡਾਕਟਰ ਸਾਹਿਬ ਹਰ ਘਰ ਦੇ ਵਿੱਚ ਮੈਨੂੰ ਲੱਗਦਾ ਇਹ ਲਗਾਇਆ ਜਾਂਦਾ। ਹਾਂਜੀ ਹਾਂਜੀ ਬਿਲਕੁਲ ਹੁੰਦਾ ਜੀ। ਉਹਦਾ ਕਾਰਨ ਬਗੀਚੇ ਜੀ ਇਹੀ ਸੀਗਾ ਵੀ ਜਿਹੜਾ ਨਿੰਮ ਆ ਇਹ ਕੀਟਾਣੂ ਨਾਸ਼ਕ ਦਰਖਤ ਆ ਵੀ ਜਦੋਂ ਸਾਡੇ ਦਰਵਾਜੇ ਅੱਗੇ ਲੱਗ ਗਿਆ ਜਿਹੜਾ ਕੋਈ ਬਾਹਰੋਂ ਬੰਦਾ ਆਊਗਾ ਉਹਦੇ ਨਾਲ ਜਿਹੜਾ ਕੀਟਾਣੂ ਆ ਉਹਦੇ ਅੰਦਰ ਨਹੀਂ ਜਾਊਗਾ, ਉਸ ਕਮਰੇ ਵਿੱਚ ਪ੍ਰਵੇਸ਼ ਨਹੀਂ ਕੀਟਾਣੂ ਹੋਊਗਾ। ਠੀਕ ਹੈ ਜੀ। ਉਹਦਾ ਮੇਨ ਕਾਰਨ ਇਹ ਆ ਵੀ ਜਿਹੜਾ ਇਹ ਨਿੰਮ ਦਾ ਦਰਖਤ ਆ ਵੀ ਇੱਕ ਮੇਨ ਗੱਲ ਕੀ ਆ ਜਿੱਥੇ ਇੱਕ ਛਾਂ ਲਈ ਵਰਤਿਆ ਜਾਂਦਾ ਸੀ ਉੱਥੇ ਇੱਕ ਇਹ ਕੀਟਾਣੂ ਨਾਸ਼ਕ ਵੀ ਆ ਔਰ ਇਸ ਦੇ ਵਿੱਚ ਇਹੋ ਜਿਹੇ ਭਰਪੂਰ ਗੁਣ ਨੇ ਜਿਉਂ ਜਿਉਂ ਆਪਾਂ ਅੱਗੇ ਚੱਲਾਂਗੇ ਉਹਦੇ ਬਾਰੇ ਚਾਨਣਾ ਪਊਗਾ। ਤੇ ਬਿਲਕੁਲ ਸਰ, ਡਾਕਟਰ ਸਾਹਿਬ ਜਿੱਥੇ ਤੁਸੀਂ ਗੱਲ ਕਰੀ ਹੈ ਵੀ ਇਹ ਕੀਟਾਣੂ ਨਾਸ਼ਕ ਵੀ ਹੈ ਤੇ ਜੇਕਰ ਅੱਜ ਦੇ ਸਮੇਂ ਦੀ ਗੱਲ ਕਰੀਏ ਤੇ ਜਦੋਂ ਵੀ ਕੋਈ ਇਨਸਾਨ ਬਿਮਾਰ ਹੁੰਦਾ ਤਾਂ ਸਭ ਤੋਂ ਪਹਿਲਾਂ ਉਹ ਆਪਣੇ ਲੋਕਲ ਡਾਕਟਰ ਕੋਲ ਜਾਂਦਾ ਤੇ ਜਿਹੜਾ ਲੋਕਲ ਡਾਕਟਰ ਹੁੰਦਾ ਜੀ ਮੁਹੱਲੇ ਵਾਲਾ ਤਾਂ ਉਹ ਉਹਨੂੰ ਐਸੀ ਐਲੋਪੈਥਿਕ ਦਵਾਈ ਦਿੰਦਾ ਵੀ ਉਹ ਸ਼ਾਮ ਨੂੰ ਘੋੜੇ ਵਰਗਾ ਹੋ ਜਾਂਦਾ। ਤੇ ਨਿੰਮ ਐਲੋਪੈਥਿਕ ਵਰਗਾ ਕੰਮ ਕਰਦੀ ਹੈ ਜਾਂ ਨਹੀਂ ਜੀ? ਜਗਜੀਤ ਸਿੰਘ ਜੀ, ਅੱਜ ਦੇ ਸਮੇਂ ਵਿੱਚ ਜਿਹੜੀ ਇਲਾਜ ਪ੍ਰਣਾਲੀ ਵਿੱਚ ਵਰਤੇ ਜਾਣ ਵਾਲੇ ਜਿਹੜੇ ਐਂਟੀਬਾਇਓਟਿਕਸ ਨੇ ਉਹ ਦਿਨ ਪ੍ਰਤੀ ਦਿਨ ਪ੍ਰਭਾਵ ਹੁੰਦੇ ਜਾ ਰਹੇ। ਅੱਛਾ ਜੀ। ਉਹਦਾ ਜਿਹੜਾ ਮੁੱਖ ਕਾਰਨ ਕੀ ਆ ਵੀ ਅੱਜ ਦੀ ਇਲਾਜ ਪ੍ਰਣਾਲੀ ਜਿਹੜੀ ਸਾਡੀ ਸਮਾਜਿਕ ਪ੍ਰਸਥਿਤੀਆਂ ਅਤੇ ਮਨੁੱਖੀ ਸਰੀਰ ਵਿੱਚ ਜਿਹੜੀ ਜ਼ਰੂਰਤ ਅਨੁਸਾਰ ਇਹਦਾ ਤਾਲਮੇਲ ਹੀ ਹੋਵੇ। ਅੱਛਾ ਜੀ। ਕਿਉਂਕਿ ਜਿਹੜਾ ਅੱਜ ਕੱਲ ਦਾ ਸਾਡੀ ਬਾਡੀ ਆ ਉਹ ਕੈਮੀਕਲ ਯੁਕਤ ਹੋ ਚੁੱਕੀ ਆ। ਸ਼ਾਇਦ ਤੁਸੀਂ ਵੀ ਸੁਣਿਆ ਹੋਣਾ ਪਹਿਲਾਂ ਜਦੋਂ ਸੈਕਟਰਾਂ ਦੀ ਗੋਲੀ ਬਾਜ਼ਾਰ ਵਿੱਚ ਆਈ ਸੀ ਬਹੁਤ ਦੇਰ ਪਹਿਲਾਂ, ਹਾਂਜੀ, ਜੇ ਆਪਾਂ ਪੁਰਾਣੀ ਜ਼ਖਮ ਵਾਲੀ ਗੋਲੀ ਕਹੀਏ ਜਾਂ ਬੁਖਾਰ ਵਾਸਤੇ ਐਂਟੀਬਾਇਓਟਿਕ ਹੁੰਦਾ ਸੀਗਾ, ਇੱਕ ਸੈਕਟਰਾਂ ਦੀ ਗੋਲੀ ਹੁੰਦੀ ਸੀ, ਇੱਕ ਟੈਰਾਮਾਈਸਿਨ ਦਾ ਕੈਪਸੂਲ ਸ਼ਾਇਦ ਵੀ ਸੁਣਿਆ। ਠੀਕ ਹੈ ਜੀ। ਜਦੋਂ ਸੈਕਟਰਾਂ ਦੀ ਗੋਲੀ ਬਾਜ਼ਾਰ ਚ ਆਈ ਤਾਂ ਉਸ ਸਮੇਂ ਡਾਕਟਰ ਸਾਹਿਬਾਨ ਹੋ ਗਏ, ਆਮ ਲੋਕ ਹੋ ਗਏ ਜਾਂ ਪੜ੍ਹੇ ਲਿਖੇ ਲੋਕ ਹੋ ਗਏ, ਉਹਨਾਂ ਲੋਕਾਂ ਦੀ ਇਹ ਆਮ ਧਾਰਨਾ ਬਣ ਚੁੱਕੀ ਸੀ ਕਿ ਸੈਕਟਰਾਂ ਦੀ ਇੱਕ ਗੋਲੀ ਲੈ ਲਓ, ਹਰੇਕ ਕਿਸਮ ਦੀ ਇਨਫੈਕਸ਼ਨ ਤੋਂ ਛੁਟਕਾਰਾ ਪਾ ਲਓ। ਫਿਰ ਅਸੀਂ ਦੇਖਦੇ ਕੀ ਹੋਇਆ, ਜਿਹੜੀ ਉਹ ਸੈਪਟਰਾਂ ਦੀ ਗੋਲੀ ਸੀ ਉਹ ਫੇਲ ਹੋ ਗਈ। ਹਾਂਜੀ। ਉਸ ਦੀ ਥਾਂ ਤੇ ਅਨੇਕਾਂ ਤਰ੍ਹਾਂ ਦੀਆਂ ਐਂਟੀਬਾਇਓਟਿਕ ਦਵਾਈਆਂ ਆ ਗਈਆਂ। ਠੀਕ ਹੈ ਜੀ। ਤੇ ਉਹ ਦਵਾਈਆਂ ਦੀ ਖੋਜ ਕਰਨੀ ਪਈ ਤੇ ਜਿਹੜੀ ਅੱਜ ਵੀ ਜਾਰੀ ਆ। ਜੇ ਆਪਾਂ ਕਹੀਏ ਹੁਣ ਜਿਵੇਂ ਮੰਨ ਲਓ ਕੋਰੋਨਾ ਕਾਲ ਦੇ ਵਿੱਚ ਇਹੋ ਜਿਹਾ ਵਾਇਰਸ ਆਇਆ, ਉੱਥੇ ਐਂਟੀਬਾਇਓਟਿਕ ਦਵਾਈਆਂ ਕੰਮ ਹੀ ਨਹੀਂ ਕਰ ਰਹੀਆਂ। ਠੀਕ ਹੈ ਜੀ। ਠੀਕ ਹੈ। ਤੇ ਉੱਥੇ ਉਹ ਜਿਹੜੀ ਖੋਜ ਅੱਜ ਵੀ ਜਾਰੀ ਹੋਈ ਆ,
ਜਿਸ ਜਿੱਦਾਂ ਸਾਡੀ ਜਿਹੜੀ ਬੋਡੀ ਆ ਉਹ ਇੰਨੀ ਕੈਮੀਕਲ ਯੁਕਤ ਹੋ ਚੁੱਕੀ ਆ, ਕਾਫੀ ਹੱਦ ਤੱਕ ਦਾ ਜਿਹੜੀ ਦਵਾਈ ਆ ਉਹ ਸਾਡੇ ਸਰੀਰ ਤੇ ਆਪਣਾ ਅਸਰ ਹੀ ਨੀ ਕਰਦੀ। ਠੀਕ ਹੈ ਜੀ। ਮੈਂ ਤਾਂ ਇੱਥੋਂ ਤੱਕ ਵੀ ਦੇਖਿਆ ਕਿ ਕਈ ਮਰੀਜ਼ਾਂ ਨੂੰ ਦੋ ਦੋ ਤਿੰਨ ਤਿੰਨ ਐਂਟੀਬਾਇਟਿਕ ਇਕੱਠੇ ਦਿੱਤੇ ਜਾਂਦੇ ਹਨ, ਇਹਨਾਂ ਤੇ ਕੋਈ ਬੁਖਾਰ ਹੀ ਨਹੀਂ ਉੱਤਰ ਜਾਂ ਖਾਂਸੀ ਠੀਕ ਨਹੀਂ ਹੁੰਦੀ, ਉੱਥੇ ਕਈ ਐਂਟੀਬਾਇਟਿਕ ਇਕੱਠੇ ਦਿੱਤੇ ਜਾਂਦੇ ਨੇ, ਫਿਰ ਕਿਸੇ ਬਿਮਾਰੀ ਤੇ ਜਾ ਕੇ ਕਾਬੂ ਪਾਇਆ ਜਾਂਦਾ। ਹੁਣ ਕਈ ਅਸੀਂ ਦੇਖਿਆ ਵੀ ਐਮਡੀ ਡਾਕਟਰ ਸਾਹਿਬਾਨ ਹੁੰਦੇ ਨੇ, ਉਹ ਖੁਦ ਵੀ ਪਰੇਸ਼ਾਨ ਹੋ ਜਾਂਦੇ ਵੀ ਹੁਣ ਇੱਥੇ ਵਰਤੀਏ ਕੀ, ਜਦੋਂ ਕੋਈ ਐਂਟੀਬਾਇਟਿਕ ਦਵਾਈ ਕੰਮ ਨਹੀਂ ਕਰਦੀ ਫਿਰ ਉਹਨਾਂ ਨੂੰ ਅਨੇਕਾਂ ਤਰ੍ਹਾਂ ਦੇ ਕੰਬੀਨੇਸ਼ਨ ਮਿਲਾ ਕੇ ਦੇਣੇ ਪੈਂਦੇ ਨੇ। ਠੀਕ ਹੈ ਜੀ। ਜਿੱਥੇ ਜੇ ਅਸੀਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਕਈ ਮਰੀਜ਼ਾਂ ਨੇ ਅਸੀਂ ਇੱਕ ਹੁਣ ਤੁਹਾਨੂੰ ਪੈਰਾਸਟਾਮੋਲ ਦੀ ਗੋਲੀ ਜਿੱਦਾਂ ਕਰੋਸਿਨ ਦੀ ਗੋਲੀ ਹੈ ਉਹਦੇ ਬਾਰੇ ਤੁਹਾਨੂੰ ਪਤਾ ਹੀ ਵੀ ਇੱਕ ਬੁਖਾਰ ਦੀ ਆਮ ਗੋਲੀ ਆ। ਹੁਣ ਤੁਸੀਂ ਦੇਖੋ ਵੀ ਜਿਹੜੀ ਉਹ ਜਿਹੜੀ ਉਹ ਬੁਖਾਰ ਦੀ ਗੋਲੀ ਆ ਪਹਿਲਾਂ ਤਾਂ ਉਹ 250 mg ਦੀ ਸੀ, ਫਿਰ 500 ਦੀ, ਹੁਣ ਤੁਸੀਂ ਸੁਣਿਆ ਇੱਕ ਡੋਲੋ ਦੀ ਗੋਲੀ ਚੱਲ ਰਹੀ ਜਿਹੜੀ 650 mg ਦੀ ਹੁੰਦੀ ਆ, ਮਤਲਬ 650 mg ਦੀ ਆ। ਹੁਣ ਜਿਹਦਾ ਬੁਖਾਰ ਨਹੀਂ ਉਤਰਦਾ ਉਹਨੂੰ 650 mg ਦੀ ਗੋਲੀ ਦੇਣੀ ਪੈਂਦੀ ਆ। ਕਈ ਮਰੀਜ਼ਾਂ ਨੂੰ ਉਹ ਗੋਲੀ ਵੀ ਕੰਮ ਨਹੀਂ ਕਰਦੀ ਹੈਗੀ। ਹਾਂਜੀ। ਉੱਥੇ ਕੀ ਹੁੰਦਾ ਉਹਦੇ ਨਾਲ ਹੋਰ ਕੰਬੀਨੇਸ਼ਨ ਮਿਲਾ ਕੇ ਤਾਂ ਦਵਾਈ ਦੇਣੇ ਤਾਂ ਕਿਤੇ ਜਾ ਕੇ ਬੁਖਾਰ ਉਤਰਦਾ। ਹੁਣ ਤੁਸੀਂ ਇਹ ਦੇਖੋ ਵੀ ਜਿਹੜੀ ਇੱਕ ਪੈਰਾਸਟਾਮੋਲ ਦੀ ਆਮ ਗੋਲੀ ਸੀਗੀ, ਆਮ ਬੁਖਾਰ ਦੀ ਦਵਾਈ ਸੀ, ਉਹ ਜੇ ਉਹਨੂੰ ਆਪਾਂ ਉਹਦੇ ਨਾਲ ਬੁਖਾਰ ਦਿੰਦੇ ਜਦੋਂ ਇਹਦੀ ਲੋੜ ਤੋਂ ਵੱਧ ਦਵਾਈ ਦਿੱਤੀ ਜਾਂਦੀ ਆ ਇਹ, ਤਾਂ ਉਹਦੇ ਨਾਲ ਕੀ ਹੁੰਦਾ ਸਾਡਾ ਜਿਹੜਾ ਲੀਵਰ ਖਰਾਬ ਹੁੰਦਾ। ਹੁਣ ਗੱਲ ਜਿੱਦਾਂ ਤੁਸੀਂ ਕਰੀ ਹੈ ਵੀ ਕੀ ਇਹ ਦਵਾਈ ਕੰਮ ਕਰਦੀ ਹੈ, ਹੁਣ ਮੈਂ ਉਸੇ ਗੱਲ ਤੇ ਆ ਰਿਹਾ। ਭਾਵੇਂ ਅੱਜ ਦੇ ਸਮੇਂ ਵਿੱਚ ਜਿਹੜੀ ਇਲਾਜ ਪ੍ਰਣਾਲੀ ਆ ਉਹ ਸਿਧਾਂਤਾਂ ਅਨੁਸਾਰ ਐਂਟੀਬਾਇਓਟਿਕ ਮੈਡੀਸਨ ਦਾ ਮਨੁੱਖੀ ਸਰੀਰ ਕੰਮ ਕਰਨ ਦਾ ਤਰੀਕਾ ਬਹੁਤ ਪ੍ਰਭਾਵੀ ਆ, ਬਹੁਤ ਛੇਤੀ ਅਸਰ ਕਰਦੀ ਹੈ। ਮੈਂ ਤੁਸੀਂ ਦੱਸਿਆ ਵੀ ਥੋੜੀ ਦਵਾਈ ਲਓ ਥੋੜੀ ਦੇਰ ਬਾਅਦ ਮਰੀਜ਼ ਠੀਕ ਹੋ ਜਾਂਦਾ। ਠੀਕ ਹੈ ਜੀ। ਇਸ ਦੇ ਨਾਲ ਹੁੰਦਾ ਕੀ ਆ ਵੀ ਉਹਦੇ ਨਾਲ ਅਸਰ ਤਾਂ ਜਲਦੀ ਹੋ ਜਾਂਦਾ ਪਰ ਉਹਦੀ ਵਰਤੋਂ ਨਾਲ ਜਿਹੜੇ ਕੀਟਾਣੂ ਤਾਂ ਨਾਸ਼ ਜ਼ਰੂਰ ਹੋ ਜਾਂਦੇ ਨੇ ਪਰ ਉਸ ਨਾਲ ਜਿਹੜਾ ਸਾਡਾ ਇਮਿਊਨ ਸਿਸਟਮ ਆ ਉਹ ਕਮਜ਼ੋਰ ਹੋ ਜਾਂਦਾ। ਠੀਕ ਹੈ ਜੀ। ਠੀਕ ਹੋ ਗਿਆ। ਜਦੋਂ ਸਾਡਾ ਇਮਿਊਨ ਸਿਸਟਮ ਕਮਜ਼ੋਰ ਹੋ ਗਿਆ ਕੁਝ ਸਮਾਂ ਬੀਤਣ ਤੋਂ ਬਾਅਦ ਜਿਹੜੇ ਉਹ ਕੀਟਾਣੂ ਹੁੰਦੇ ਆ ਉਹ ਉਸ ਨੂੰ ਸਹਿਣ ਦੇ ਆਦੀ ਹੋ ਜਾਂਦੇ ਆ, ਜਿਹਦੇ ਨਾਲ ਜਿਹੜੀ ਦਵਾਈ ਆ ਮੁੜ ਕੇ ਕੰਮ ਨਹੀਂ ਕਰਦੀ, ਮਤਲਬ ਜਿਹੜੀ ਦਵਾਈ ਆ ਉਹ ਸਾਡੇ ਸਰੀਰ ਤੇ ਕੰਮ ਹੀ ਨਹੀਂ ਕਰਦੀ। ਹੁਣ ਫਿਰ ਕੀ ਹੋ ਗਿਆ ਅੱਗੇ ਤੇ ਅੱਗੇ ਐਂਟੀਬਾਇਟਿਕ ਹੋਰ ਲੱਭਣੇ ਪੈ ਗਏ, ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਜੇ ਕੋਈ ਦਵਾਈ ਨਹੀਂ ਕੰਮ ਕਰਦੀ ਸੀ ਉੱਥੇ ਪੈਨਸਲੀਨ ਵਰਤੀ ਜਾਂਦੀ ਸੀਗੀ। ਅੱਜ ਪੈਨਸਲੀਨ ਨੂੰ ਪੁੱਛਦਾ ਹੀ ਕੋਈ ਨੀ, ਬਹੁਤ ਘੱਟ ਡਾਕਟਰ ਹੋਣਗੇ ਜਿਹੜੇ ਪੈਨਸਲੀਨ ਲਾਉਂਦੇ ਹੋਣਗੇ। ਹੁਣ ਆਪਾਂ ਗੱਲ ਕਰੀਏ ਨਿੰਮ ਦੀ, ਜਦੋਂ ਬਿਮਾਰੀ ਜਿੱਦਾਂ ਐਲੋਪੈਥੀ ਦਵਾਈਆਂ ਕੰਮ ਕਰਦੀਆਂ ਆਯੁਰਵੇਦ ਅਨੁਸਾਰ ਵੀ ਇਸੇ ਤਰ੍ਹਾਂ ਇਨਫੈਕਸ਼ਨ ਦੀ ਜਦੋਂ ਜਾਂਚ ਕਰਨੀ ਪੈਂਦੀ ਆ ਉੱਥੇ ਜਿਹੜੇ ਸਾਡੇ ਸਰੀਰ ਦੇ ਦੋਸ਼ ਹੁੰਦੇ ਆ ਬਾਤ ਪਿੱਤ ਕਫ, ਜਦੋਂ ਪਿੱਤ ਤੇ ਕਫ ਦੋਸ਼ਾਂ ਦਾ ਜ਼ਿਕਰ ਹੁੰਦਾ ਉੱਥੇ ਪਿੱਤ ਵੱਧਦਾ ਉਹ ਕਫ ਦੋਸ਼ਾਂ ਨੂੰ ਬੂਸਟ ਕਰਦਾ, ਉਸ ਨਾਲ ਜਿਹੜੇ ਸਾਡੇ ਸਰੀਰ ਦੇ ਵਿੱਚ ਕੀਟਾਣੂ ਪੈਦਾ ਹੁੰਦੇ ਨੇ। ਠੀਕ ਹੈ ਜੀ। ਜਿਹੜੀਆਂ ਆਯੁਰਵੈਦਿਕ ਦਵਾਈਆਂ ਕੀਟਾਣੂ ਨਾਸ਼ਕ ਦਵਾਈਆਂ ਨੇ ਉਹ ਐਲੋਪੈਥਿਕ ਕੀਟਾਣੂ ਦਵਾਈਆਂ ਨਾਲੋਂ ਵੱਖਰੇ ਤਰੀਕੇ ਨਾਲ ਕੰਮ ਕਰਦੀਆਂ। ਜਦੋਂ ਇਹਨਾਂ ਦੀ ਵਰਤੋਂ ਨਾਲ ਜਿੱਥੇ ਸਿੱਧੇ ਰੂਪ ਵਿੱਚ ਕੀਟਾਣੂਆਂ ਦਾ ਨਾਸ਼ ਹੁੰਦਾ ਉੱਥੇ ਜਿਹੜੀ ਸਾਡੀ ਪਾਚਨ ਪ੍ਰਣਾਲੀ ਆ ਇਹਨਾਂ ਦੇ ਪ੍ਰਭਾਵ ਨਾਲ ਅਜਿਹਾ ਰਸ ਪੈਦਾ ਕਰਦੀ ਆ ਜਿਹਨਾਂ ਦੇ ਕੀਟਾਣੂਆਂ ਤੋਂ ਪੈਦਾ ਹੋਣ ਵਾਲੇ ਮੂਲ ਕਾਰਨ ਜਿਵੇਂ ਪਿੱਤ ਹੋ ਗਿਆ ਕਫ ਹੋ ਗਿਆ ਉਹ ਦੋਸ਼ ਦੂਰ ਹੋ ਜਾਂਦੇ ਹਨ। ਇਹਨਾਂ ਦਾ ਅਸਰ ਵੀ ਐਂਟੀਬਾਇਟਿਕ ਦਵਾਈਆਂ ਨਾਲ ਵਾਂਗ ਤੇਜ਼ੀ ਨਾਲ ਹੀ ਹੁੰਦਾ। ਹੁਣ ਜਿਵੇਂ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਐਂਟੀਬਾਇਟਿਕ ਦਵਾਈਆਂ ਅਸੀਂ ਖਾਂਦੇ ਹਾਂ ਉਹਦੇ ਨਾਲ ਸਾਡਾ ਇਮਿਊਨ ਸਿਸਟਮ ਕਮਜ਼ੋਰ ਹੁੰਦਾ ਤੇ ਸਾਨੂੰ ਕਮਜ਼ੋਰੀ ਹੁੰਦੀ ਆ, ਪਰ ਜਦੋਂ ਅਸੀਂ ਆਯੁਰਵੈਦਿਕ ਦਵਾਈਆਂ ਖਾਂਦੇ ਹਾਂ ਉਹਦੇ ਨਾਲ ਕੀ ਹੁੰਦਾ ਵੀ ਜਿੱਥੇ ਉਹਨੇ ਬਿਮਾਰੀ ਨੂੰ ਪਕੜ ਕਰਨੀ ਆ ਉਹਨੇ ਸਾਡੇ ਸਰੀਰ ਦੇ ਵਿੱਚ ਵੀ ਉਹੋ ਜਿਹੀ ਸ਼ੁੱਧੀ ਕਰਨੀ ਆ। ਜਿਵੇਂ ਮੰਨ ਲਓ ਗਲੋ ਦਾ ਸੱਤ ਆ, ਗਲੋ ਦਾ ਸੱਤ ਨਿੰਮ ਦਾ ਸੱਤ ਹੋ ਗਿਆ, ਨਿੰਮ ਦੇ ਮਤਲਬ ਇਹਦਾ ਅੱਗੇ ਰਸ ਹੋ ਗਿਆ, ਇਹ ਸਾਡੇ ਸਰੀਰ ਦੇ ਵਿੱਚ ਜਿੱਥੇ ਕੰਮ ਕਰਦੀ ਆ ਉੱਥੇ ਸਾਡੇ ਸਰੀਰ ਤੇ ਕੋਈ ਹਾਨੀਕਾਰ ਪ੍ਰਭਾਵ ਨਹੀਂ ਪਾਉਂਦੀ, ਸਗੋਂ ਸਾਡੇ ਸਰੀਰ ਨੂੰ ਹੋਰ ਵੀ ਤੰਦਰੁਸਤ ਲਿਆਉਣ ਦੀ ਕੋਸ਼ਿਸ਼ ਕਰ। ਠੀਕ ਹੈ ਜੀ। ਹੁਣ ਗੱਲ ਆ ਗਈ ਜਿਵੇਂ ਇਨਫੈਕਸ਼ਨ ਦੇ ਜਿਹੜੇ ਮੂਲ ਕਾਰਨ ਹੁੰਦੇ ਆ ਉਹ ਪਿੱਤ ਤੇ ਕਫ ਨੂੰ ਸਮ ਅਵਸਥਾ ਵਿੱਚ ਲਿਆਉਣ ਦਾ ਕੰਮ ਕਰਦੀ ਹੈ ਜਿਹੜੀ ਆਯੁਰਵੈਦ ਵਿੱਚ ਨਿੰਮ ਆਯੁਰਵੇਦ ਦੀ ਸਭ ਤੋਂ ਪ੍ਰਸਿੱਧ ਔਸ਼ਧੀ ਆ। ਠੀਕ ਹੈ। ਜਿੱਦਾਂ ਐਂਟੀਬਾਇਟਿਕ ਦਵਾਈਆਂ ਕੰਮ ਕਰਦੀਆਂ ਉਸੇ ਤਰ੍ਹਾਂ ਜਿਹੜੀ ਨਿੰਮ ਆ ਉਹ ਐਂਟੀਬਾਇਟਿਕ ਦੀ ਤਰ੍ਹਾਂ ਇੱਕ ਪ੍ਰਸਿੱਧ ਔਸ਼ਧੀ ਆ। ਠੀਕ ਹੈ ਜੀ। ਆਯੁਰਵੈਦ ਵਿੱਚ ਜਿਹੜੀ ਇਹ ਦਵਾਈ ਆ ਇਹਨੂੰ ਆਪਾਂ ਅੰਦਰੂਨੀ ਤੌਰ ਤੇ ਵੀ ਅਤੇ ਬਾਹਰੀ ਤੌਰ ਤੇ ਵੀ ਦੋਨਾਂ ਤਰ੍ਹਾਂ ਤੇ ਅਸੀਂ ਇਹਨੂੰ ਵਰਤ ਸਕਦੇ ਹਾਂ। ਮੇਰੇ ਕਹਿਣ ਦਾ ਮਤਲਬ ਇਹ ਆ ਗਿਆ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਕਿ ਉਦਾਂ ਹੀ ਕੰਮ ਕਰਦੀ ਆ, 100% ਉਦਾਂ ਹੀ ਕੰਮ ਕਰਦੀ ਆ, ਉਹਦੇ ਵਿੱਚ ਸਭ ਤੋਂ ਪਹਿਲਾ ਨੰਬਰ ਨਿੰਮ ਦੀ ਔਸ਼ਧੀ। ਠੀਕ ਹੈ ਜੀ। ਤੇ ਡਾਕਟਰ ਸਾਹਿਬ ਜਿਵੇਂ ਤੁਸੀਂ ਦੱਸਿਆ ਵੀ ਨਿੰਮ ਹਰ ਵਕਤ ਸਾਡੇ ਵਾਸਤੇ ਕੰਮ ਕਰਦੀ ਹੈ ਤੇ ਨਿੰਮ ਦਾ ਕਿਹੜਾ ਕਿਹੜਾ ਹਿੱਸਾ ਸਾਡੇ ਵਾਸਤੇ ਜ਼ਿਆਦਾ ਕੰਮ ਕਰਦਾ ਜਾਂ ਕਿੰਨਾ ਕੁ ਕੰਮ ਕਰਦਾ? ਰਜੀਤ ਸਿੰਘ ਜੀ, ਨਿੰਮ ਦੀ ਤੁਸੀਂ ਜਿਵੇਂ ਕਹਿੰਦੇ ਵੀ ਜੜ ਤੋਂ ਲੈ ਕੇ ਹਾਂਜੀ
पत्ते हो गए, एदा फल हो गया, एदी निमोली हो गई, एदा छिलका, सारे काम करदे आ। जिहड़ा दा छिलका एदा सब तो ज्यादा असर करदा। बिलकुल जी, मैं इथे दसदा जी, छिलका जानी की सक। हांजी, सक निम दा छक। हांजी, इस दा सब तो तेज प्रभाव रखने वाला हिस्सा एदा फल हुंदा है, जिहनूं असीं निमोली कहने आ। आयुर्वेदिक ਵਿਚ ਵੱਖ ਵੱਖ ਦਵਾਈਆਂ ਵਿਚ ਜਿਹੜੀ ਨਿੰਮ ਆ ਉਹ ਵੱਖ ਵੱਖ ਹਿੱਸਿਆਂ ਵਿਚ ਵਰਤੀ ਜਾਂਦੀ ਆ। ਠੀਕ ਹੈ ਜੀ। ਪੁਰਾਣੇ ਸਮਿਆਂ ਵਿਚ ਜਿਵੇਂ ਵੈਦ ਜਾਂ ਆਮ ਲੋਕ ਸੀ, ਜਿਸ ਘਰ ਵਿਚ ਟਾਈਫਾਇਡ ਦਾ ਕੋਈ ਮਰੀਜ਼ ਆ, ਤੁਸੀਂ ਦੇਖਿਆ ਹੋਊਗਾ ਕੋਈ ਟਾਈਫਾਇਡ ਦਾ ਮਰੀਜ਼ ਹੋ ਗਿਆ ਜਾਂ ਕਿਸੇ ਦੇ ਕਹਿੰਦੇ ਮਾਤਾ ਨਿਕਲੀ ਹੋਈ ਆ ਜਾਂ ਕਿਸੇ ਨੂੰ ਖਸਰੇ ਦੀ ਬਿਮਾਰੀ ਹੋ ਗਈ ਆ, ਉਸਦੇ ਘਰ ਦੇ ਅੱਗੇ ਨਿੰਮ ਦੇ ਪੱਤੇ ਬੰਨੇ ਹੁੰਦੇ ਸੀ ਜਾਂ ਉਹ ਮਰੀਜ਼ ਦੇ ਸਿਰਾਣੇ ਅੱਗੇ ਨਿੰਮ ਦੇ ਪੱਤੇ ਰੱਖ ਦਿੰਦੇ ਸੀਗੇ। ਇਸ ਨਾਲ ਕੀ ਹੁੰਦਾ ਸੀਗਾ, ਜਿਹੜਾ ਉਹ ਰੋਗੀ ਸੀਗਾ ਉਹਦੇ ਨੇੜੇ ਕੋਈ ਕਿਸੇ ਕਿਸਮ ਦਾ ਕੀਟਾਣੂ ਬਿਲਕੁਲ ਨਹੀਂ ਸੀ ਆਉਂਦਾ। ਬਿਲਕੁਲ ਜੀ, ਬਿਲਕੁਲ ਡਾਕਟਰ ਸਾਹਿਬ, ਇਹ ਤੁਸੀਂ ਬੜੀ ਪੁਰਾਣੀ ਗੱਲ ਮੈਨੂੰ ਚੇਤੇ ਕਰਾਤੀ ਵੀ ਜਦੋਂ ਨਾ ਬਚਪਨ ਦੇ ਵਿੱਚ ਯਾਦ ਆ ਗਈ ਅੱਜ ਗੱਲਾਂ, ਵੀ ਜਦੋਂ ਕੋਈ ਬਿਮਾਰ ਹੁੰਦਾ ਸੀ ਤਾਂ ਉਸ ਸਮੇਂ ਮੈਨੂੰ ਲੱਗਦਾ ਤਕਰੀਬਨ ਜਿੱਥੇ ਤੱਕ ਮੈਨੂੰ ਯਾਦ ਆ ਜਾਂ ਮੇਰੀ ਯਾਦਦਾਸ਼ਤ ਹੈ ਵੀ ਟਾਈਫਾਇਡ ਹੁੰਦਾ ਸੀ ਤਾਂ ਉਹਦੇ ਮੰਜੇ ਦੇ ਆਲੇ ਦੁਆਲੇ ਨਿੰਮ ਦੇ ਉਹ ਪੱਤੇ ਤੋੜ ਤੋੜ ਕੇ ਜਾਂ ਟਾਹਣੀਆਂ ਤੋੜ ਤੋੜ ਕੇ ਉਹਨਾਂ ਨੂੰ ਰੱਖਿਆ ਜਾਂਦਾ ਸੀ। ਤੇ ਡਾਕਟਰ ਸਾਹਿਬ, ਨਿੰਮ ਸਾਡੇ ਖੂਨ ਨੂੰ ਸਾਫ ਕਰਨ ਦੇ ਵਿੱਚ ਕਿੰਨਾ ਕੁ ਯੋਗਦਾਨ ਪਾਉਂਦੀ ਹੈ? ਦਲੀਪ ਸਿੰਘ ਜੀ, ਜਦੋਂ ਸਾਡੇ ਸਰੀਰ ਵਿੱਚ ਖੂਨ ਵਿੱਚ ਰਾਸੀ ਧਾਤੂ ਦੀ ਅਸ਼ੁੱਧੀ ਕਾਰਨ ਜਿੱਦਾਂ ਮਨ ਦੇ ਕਹਿੰਦੀਏ ਵੀ ਜਿਹੜਾ ਸਾਡਾ ਵੀਰਸ ਹੁੰਦਾ ਇਹਦੇ ਵਿੱਚ ਜ਼ਹਿਰੀਲੇ ਅੰਸ਼ ਮਿਲ ਜਾਂਦੇ ਨੇ, ਉਹਨਾਂ ਵਿੱਚ ਜਿਹੜੀ ਨਿੰਮ ਆ ਉਹਨਾਂ ਅੰਸ਼ਾਂ ਨੂੰ ਸੁਕਾ ਕੇ ਜਿਹੜਾ ਸਾਡਾ ਵੀਰਜ ਆ ਉਹਨੂੰ ਵੀ ਸ਼ੁੱਧ ਕਰਦੀ ਹੈ, ਔਰ ਜਿਹੜਾ ਸਾਡਾ ਵੀਰਜ ਆ ਉਹਦੇ ਉੱਪਰ ਵੀ ਕੋਈ ਮਾੜਾ ਪ੍ਰਭਾਵ ਨਹੀਂ ਪੈਣ ਦਿੰਦੀ। ਅੱਛਾ ਜੀ। ਜੇ ਆਪਾਂ ਦੂਜੀ ਗੱਲ ਕਰੀਏ, ਜਿਹੜੀ ਨਿੰਮ ਦੀ ਛਿੱਲ ਦੀ ਵਰਤੋਂ ਹਰੇਕ ਤਰ੍ਹਾਂ ਦੇ ਬੁਖਾਰ ਵਿੱਚ ਕੀਤੀ ਜਾਂਦੀ ਹੈ। ਠੀਕ ਹੈ। ਉਸ ਤੋਂ ਅਗਲੀ ਗੱਲ ਆ ਗਈ, ਜਿਹੜੇ ਸ਼ੂਗਰ ਦੇ ਰੋਗੀ ਆ, ਜਦੋਂ ਉਹਨਾਂ ਦਾ ਕੋਈ ਜ਼ਖਮ ਜਲਦੀ ਨਾ ਭਰੇ ਤਾਂ ਨਿੰਮ ਦੀ ਬਾਹਰੀ ਅਤੇ ਅੰਦਰੂਨੀ ਤੌਰ ਤੇ ਵਰਤੋਂ ਕਰਨਾ ਇਹ ਬਹੁਤ ਹੀ ਜ਼ਿਆਦਾ ਲਾਭਦਾਇਕ ਸਿੱਧ ਹੁੰਦਾ ਹੈ। ਠੀਕ ਹੈ ਜੀ। ਅੱਛਾ, ਉਸ ਤੋਂ ਗੱਲ ਆ ਗਈ ਜੀ ਨਿੰਮ ਦੇ ਪੱਤਿਆਂ ਦੀ। ਜਿਹੜੇ ਨਿੰਮ ਦੇ ਪੱਤਿਆਂ ਦੀ ਟਕੋਰ ਕਰਨ ਨਾਲ ਜਿਹੜਾ ਜ਼ਖਮ ਤੋਂ ਉੱਪਰੋਂ ਤੇ ਉਹਦੇ ਆਲੇ ਦੁਆਲੇ ਜਦੋਂ ਆਪਾਂ ਦੇਖਿਆ ਉਹਨਾਂ ਸੋਜ ਆ ਜਾਂਦੀ ਆ, ਜਦੋਂ ਆਪਾਂ ਨਿੰਮ ਤੇ ਟਕੋਰ ਕਰਦੇ ਆ ਉਹਦੇ ਨਾਲ ਉਹ ਬਹੁਤ ਹੀ ਜਲਦੀ ਬਹੁਤ ਹੀ ਛੇਤੀ ਠੀਕ ਹੋ ਜਾਂਦੀ ਆ। ਠੀਕ ਹੈ ਜੀ। ਉਸ ਤੋਂ ਅੱਗੇ ਗੱਲ ਆ ਗਈ, ਜਿਵੇਂ ਨਿੰਮ ਦਾ ਤੇਲ ਆ ਗਿਆ ਉਹ ਸਾਡੇ ਚਮੜੀ ਰੋਗ ਹੋ ਗਿਆ, ਜਿਵੇਂ ਕੋਹੜ ਵਰਗੀਆਂ ਬਿਮਾਰੀਆਂ ਉਹਨੂੰ ਰੋਕਣ ਵਿੱਚ ਸਹਾਈ ਹੁੰਦੀ ਹੈ। ਠੀਕ ਹੈ। ਉਸ ਤੋਂ ਬਾਅਦ ਅਗਲੀ ਗੱਲ ਆ ਗਈ, ਜਿਹੜੀ ਅੱਜ ਨਵੀਂ ਵਿਗਿਆਨਿਕ ਖੋਜ ਅਨੁਸਾਰ ਜੇ ਅਸੀਂ ਨਿੰਮ ਦੇ ਪੱਤਿਆਂ ਦੀ ਗੱਲ ਕਰੀਏ, ਜਿਹੜੇ ਨਿੰਮ ਦੇ ਪੱਤੇ ਆ ਉਹਨਾਂ ਵਿੱਚ ਵਿਟਾਮਿਨ ਏ, ਆਇਰਨ ਅਤੇ ਕੈਲਸ਼ੀਅਮ ਬਹੁਤ ਹੀ ਭਰਪੂਰ ਮਾਤਰਾ ਵਿੱਚ ਪਾਇਆ ਗਿਆ। ਜਿਹੜੀ ਅੱਜ ਵਿਗਿਆਨ ਨੇ ਖੋਜ ਕੀਤੀ ਆ, ਉਹਨਾਂ ਨੇ ਇਹ ਵੀ ਖੋਜ ਕੀਤੀ ਆ ਵੀ ਜਿਹੜੀ ਇੱਕ ਨਿੰਮ ਆ ਇਹਦੇ ਵਿੱਚ ਇਹਦੇ ਜਿਹੜੇ ਪੱਤੇ ਨੇ ਉਹਦੇ ਵਿੱਚ ਵਿਟਾਮਿਨ ਏ, ਆਇਰਨ ਅਤੇ ਕੈਲਸ਼ੀਅਮ ਬਹੁਤ ਭਰਪੂਰ ਮਾਤਰਾ ਵਿੱਚ ਪਾਇਆ ਗਿਆ, ਇਸ ਕਰਕੇ ਧਨੀਆ ਪਾਲਕ ਦੀ ਜਗ੍ਹਾ ਨਿੰਮ ਨੂੰ ਇੱਕ ਨਿੰਮ ਸਭ ਤੋਂ ਵੱਧ ਸ੍ਰੇਸ਼ਟ ਸਿੱਧ ਹੋਈ ਆ। ਠੀਕ ਹੈ ਜੀ। ਹੁਣ ਹਾਂ, ਹੁਣ ਤੁਹਾਨੂੰ ਮੈਂ ਇੱਕ ਮੇਰੇ ਅੱਜ ਗੱਲ ਯਾਦ ਆ ਗਈ ਬਲਜੀਤ ਸਿੰਘ ਜੀ, 1990 ਦੀ ਗੱਲ ਆ। ਮੇਰਾ ਭਰਾ ਸੀ ਛੋਟਾ, ਉਹਦੇ ਇੱਕ ਕਹਿੰਦੇ ਹੁੰਦੇ ਸੀ ਵੀ ਬਰਨਾਮਾ ਨਿਕਲਿਆ ਆ, ਉਹਦੀ ਉਂਗਲ ਦੇ ਵਿੱਚ ਇੱਕ ਕੀੜਾ ਹੁੰਦਾ ਸੀਗਾ। ਉਹ ਕੀੜਾ ਇੱਥੇ ਬਰਨਾਮਾ ਕੀ ਹੁੰਦਾ ਜੀ? ਇੱਕ ਕੀੜਾ ਹੁੰਦਾ ਸੀ, ਉਹ ਹੱਡੀ ਦਾ ਕੀੜਾ ਹੁੰਦਾ। ਅੱਛਾ ਜੀ। ਉਹ ਕੀੜਾ ਲੱਗਦਾ ਜਦੋਂ ਉਹ ਛੇਤੀ ਛੇਤੀ ਉਹ ਨਿਕਲਦਾ ਹੀ ਨੀ ਹੈਗਾ, ਉਹ ਕਹਿਣ ਦਾ ਮਤਲਬ ਵਿੱਚੇ ਹੱਡੀ ਨੂੰ ਭੁਣਦੇ ਵਾਂਗੂ ਖਾਈ ਜਾਂਦਾ। ਉਸ ਸਮੇਂ ਮੈਂ ਹੋਸਪਿਟਲ ਸੀਗਾ, ਅਸੀਂ ਉਹ ਮੇਰੇ ਭਰਾ ਨੂੰ ਉੱਥੇ ਲਿਆਂਦਾ, ਜਦੋਂ ਰਾਤ ਨੂੰ ਨਾ ਕੀਤਾ ਦੂਸਰੇ ਹੋਸਪਿਟਲ ਲੈ ਗਏ ਜਿੱਥੇ ਮੈਂ ਕੰਮ ਕਰਦਾ ਸੀਗਾ ਉਹਨਾਂ ਦਿਨਾਂ ਦੇ ਵਿੱਚ, ਇਹ 90 ਦੀ ਗੱਲ ਆ। ਅਸੀਂ ਉਹਨੂੰ ਕੀ ਕੀਤਾ, ਸੁੰਨ ਕਰਿਆ, ਸੁੰਨ ਕਰਕੇ ਉਹਨੂੰ ਚੀਰਾ ਦੇਣ ਦੀ ਕੋਸ਼ਿਸ਼ ਕੀਤੀ। ਠੀਕ ਹੈ ਜੀ। ਤੁਸੀਂ ਇਹ ਦੇਖੋ ਵੀ ਨਾ ਤਾਂ ਉਹਦੇ 3 ਇੰਜੈਕਸ਼ਨ ਸੁੰਨ ਨਾਲ ਲਏ, ਨਾ ਤਾਂ ਉਹ ਸੁੰਨ ਹੋਇਆ ਉਹਦਾ ਹੱਥ ਉਹ। ਹਾਂਜੀ। ਉਸ ਤੇ ਬਾਅਦ ਕੀ ਹੋਇਆ, ਉਹਦੀ ਹਾਲਤ ਇੰਨੀ ਖਰਾਬ ਹੋ ਗਈ ਤੇ ਸਾਨੂੰ ਗਲੂਕੋਸ ਲਾਉਣਾ ਪਿਆ। ਉਹ ਤੁਸੀਂ ਇਹ ਦੇਖ ਲਓ ਵੀ 2-3 ਦਿਨ ਉਹਨੂੰ ਬਿਲਕੁਲ ਨੀਂਦ ਨੀ ਮੇਰੇ ਭਰਾ ਨੂੰ ਆਈ। ਫਿਰ ਕੁਦਰਤੀ ਮਾਮਾ ਜੀ ਮੇਰੇ ਆਏ, ਉਹ ਕਹਿੰਦੇ ਵੀ ਸਾਡੇ ਖੰਨੇ ਦੇ ਨਾਲ ਇੱਕ ਪੁਰਾਣੇ ਸਮੇਂ ਚ ਜਿਹਨੂੰ ਕਹਿੰਦੇ ਹੁੰਦੇ ਸੀ ਜਰਾਹ, ਮਤਲਬ ਪੁਰਾਣਾ ਹਕੀਮ ਸੀ। ਠੀਕ ਹੈ ਜੀ। ਚਲੋ ਮੈਂ ਨਾਲ ਗਿਆ, ਅਸੀਂ ਲੈ ਗਏ ਉਹਨੂੰ ਭਰਾ ਨੂੰ ਉਦਾਂ ਹੀ, ਉਹ ਵਿਚਾਰਾ ਅੱਧ ਸੁੱਤਾ, 3 ਦਿਨ ਦਾ ਸੁੱਤਾ ਹੀ ਨੀ ਸੀ ਉਹ। ਜਦੋਂ ਲੈ ਕੇ ਗਏ, ਉਹ ਬਜ਼ੁਰਗ ਸੀਗੇ, ਉਹਨੇ ਬਿਠਾ ਲਿਆ। ਉਹਨੇ ਕੀ ਕਰਿਆ, ਉੱਪਰ ਡੱਬੀ ਚੋਂ ਦਵਾਈ ਜੀ ਕੱਢੀ, ਦਵਾਈ ਜੀ ਕੱਢ ਕੇ ਉਂਗਲ ਤੇ ਲਾ ਕੇ ਉਹਨੇ ਆਪਣੇ ਉੱਥੇ ਇੱਕ ਛੋਟੀ ਜਿਹੀ ਜਿੱਦਾਂ ਪੱਟੀਆਂ ਦਾ, ਤੁਹਾਨੂੰ ਪਤਾ ਜਿਹੜੇ ਪੁਰਾਣੇ ਬਜ਼ੁਰਗ ਉਹ ਪੱਟੀ ਦਾ ਬੰਨਦੀ ਹੁੰਦੀ ਸੀ, ਇੱਕ ਛੋਟੀ ਜਿੱਦਾਂ ਆਮ ਕੱਪੜੇ ਲੀਰ ਜੀ ਲਪੇਟੀ, ਬਿਲਕੁਲ ਹਾਂਜੀ, ਉਹ ਲਪੇਟ ਕੇ ਉਹ ਕਹਿੰਦੇ ਇਹਨੂੰ ਇੱਥੇ 2 ਮਿੰਟ ਪਾ ਦੋ।
ਗੁਰਜੀਤ ਸਿੰਘ ਜੀ ਤੁਸੀਂ ਯਕੀਨ ਨੀ ਕਰਨਾ, 10 ਮਿੰਟ ਦੇ ਵਿੱਚ ਵਿੱਚ ਦਵਾਈ ਲਾਉਣ ਤੋਂ ਬਾਅਦ ਮੇਰਾ ਭਰਾ ਸੁੱਚੇ ਆਰਾਮ ਨਾਲ ਸੌ ਗਿਆ। ਅੱਛਾ ਜੀ। ਪਤਾ ਨੀ ਉਹਨੇ ਉਸ ਦਵਾਈ ਵਿੱਚ ਕੀ ਪਾਇਆ ਹੋਇਆ ਸੀਗਾ, ਉੱਥੇ ਦਵਾਈ ਲਾਉਣ ਨਾਲ ਖਾਣ ਨੂੰ ਕੁਛ ਨੀ ਦਿੱਤਾ, ਸਿਰਫ ਲਵਾਉਣ ਨਾਲੇ। ਔਰ ਉਹਨੇ ਮੈਨੂੰ ਇੱਕ ਗੱਲ ਸਮਝਾਤੀ ਵੀ ਤੁਸੀਂ 3 ਦਿਨ ਇਹ ਪੱਟੀ ਖੋਲਣੀ ਨੀ ਹੈਗੀ। ਅੱਛਾ ਜੀ। ਵੀ ਜਦੋਂ ਤੁਸੀਂ 3 ਦਿਨ ਬਾਅਦ ਇਹ ਪੱਟੀ ਖੋਲੂਗੇ, ਇਹ ਜ਼ਖਮ ਦੇ ਵਿੱਚ ਜਿਹੜਾ ਕੀੜਾ ਮਰ ਕੇ ਆਪਣੇ ਆਪ ਬਾਹਰ ਨਿਕਲ ਜਾਣਾ, ਵੀ ਫੇਰ ਤੁਸੀਂ ਕੀ ਕਰਨਾ, ਇਹਦੇ ਨਿੰਮ ਦੀ ਟਕੋਰ ਕਰਨੀ ਆ। ਅੱਛਾ ਜੀ। ਵੀ ਨਿੰਮ ਦਾ ਪਾਣੀ ਉਬਾਲ ਕੇ ਇਹਦੇ ਟਕੋਰ ਕਰਨੀ ਆ, ਟਕੋਰ ਕਰਕੇ ਜਦੋਂ ਚੰਗੀ ਤਰ੍ਹਾਂ ਸਾਫ਼ ਹੋ ਗਿਆ, ਫਿਰ ਤੁਸੀਂ ਲੈਣਾ ਸਰੋਂ ਦਾ ਤੇਲ, ਉਹਦੇ ਵਿੱਚ ਨਿੰਮ ਦੇ ਪੱਤੇ ਚੰਗੀ ਤਰ੍ਹਾਂ ਕਾੜ ਕੇ ਫੂਕ ਲੈਣੇ ਆ। ਜਦੋਂ ਕਾਲੇ ਰੰਗ ਦਾ ਹੋ ਗਿਆ, ਉਹਦੀ ਮੱਲਮ ਟੈਪ ਬਣਾ ਕੇ ਇਹਦੇ ਉਹੀ ਮੱਲਮ ਲਾਉਣੀ ਆ, ਵੱਧ ਤੇ ਵੱਧ ਵੀ 3-4 ਦਿਨ ਚ ਜ਼ਖਮ ਠੀਕ ਹੋ ਲਿਆ। ਮੈਂ ਕਹਿੰਦਾ ਮੇਰੇ ਅੱਜ ਵੀ ਉਹ ਗੱਲ ਯਾਦ ਆ, ਉਸ ਤੇ ਬਾਅਦ ਦੇਖਾ ਲਈ 1 ਹਫ਼ਤੇ ਵਿੱਚ ਜ਼ਖਮ ਠੀਕ ਹੋ ਗਿਆ। ਬਿਲਕੁਲ, ਜਿਵੇਂ ਤੁਸੀਂ ਇਹ ਗੱਲ ਕਰੀ ਹੈ ਨਾ ਬਚਪਨ ਦੀ, ਤੇ ਮੈਨੂੰ ਵੀ ਇੱਕ ਯਾਦ ਆ ਗਈ, ਜਦੋਂ 7 ਵੱਜਦੀ ਸੀ ਨਾ ਤਾਂ ਡਾਕਟਰ ਸਾਹਿਬਾਨ ਵੱਲੋਂ ਨਾ ਇੱਕ ਪੱਟੀ ਤੇ ਬੰਨ, ਪੱਟੀ ਤਾਂ ਬੰਨਣੀ ਸੀ ਜਿਵੇਂ ਗੋਡੇ ਤੇ 7 ਵੱਜ ਗਈ, ਤੇ ਇੱਕ ਫੰਬਾ ਜਿਹਾ ਲਗਾ ਦਿੰਦੇ ਹੋ ਇੱਕ ਲਾਲ ਜੀ ਰੰਗ ਦੀ ਦਵਾਈ ਦਾ। ਮੈਨੂੰ ਲੱਗਦਾ ਰੇਡੀਓ ਚੰਨ ਪਰਦੇਸੀ ਦੇ ਜਿੰਨੇ ਵੀ ਸਰੋਤੇ ਸੁਣ ਰਹੇ ਨੇ, ਉਹਨਾਂ ਨੂੰ ਉਹ ਲਾਲ ਰੰਗ ਦਾ ਫੰਬਾ ਚੇਤੇ ਜ਼ਰੂਰ ਆ ਗਿਆ ਹੋਊਗਾ ਜੋ ਉਸ ਸਮੇਂ ਦੇ ਵਿੱਚੋਂ ਨਿਕਲੇ ਨੇ। ਤਾਂ ਉਹ ਫੰਬੇ ਦੇ ਉੱਪਰ ਜਦੋਂ ਪੱਟੀ ਬੰਨ ਦਿੰਦੇ ਸੀ ਤਾਂ ਮੈਨੂੰ ਲੱਗਦਾ 2 ਦਿਨਾਂ ਬਾਅਦ ਉਹ ਜਦੋਂ ਪੱਟੀ ਖੋਲਦੇ ਤਾਂ ਉਹ ਕਲੀਨ ਕਰ ਦਿੰਦਾ ਸੀ। ਤੇ ਉਸੇ ਤਰ੍ਹਾਂ ਨਿੰਮ ਤੇ ਜਾਂ ਫਿਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਾਉਣ ਵਾਲੀ ਹਲਦੀ ਦੀ ਗੱਲ ਕਰੀਏ ਤਾਂ ਸਾਡੀਆਂ ਮਾਵਾਂ ਵੱਲੋਂ ਵੀ ਜ਼ਖਮ ਦੇ ਉੱਤੇ ਹਲਦੀ ਜਾਂ ਨਿੰਮ ਦਾ ਲੇਪ ਲਗਾ ਕੇ ਉਸ ਜ਼ਖਮ ਨੂੰ ਦੂਰ ਕੀਤਾ ਜਾਂਦਾ ਸੀ। ਹੈਲੋ। ਹਾਂਜੀ ਹਾਂਜੀ ਹੈਲੋ। ਹਾਂ ਡਾਕਟਰ ਸਾਹਿਬ, ਆਵਾਜ਼ ਆ ਰਹੀ ਹੈ ਜੀ ਮੇਰੀ? ਅੱਛਾ ਡਾਕਟਰ ਸਾਹਿਬ, ਇੱਕ ਕੁਲਜੀਤ ਸਿੰਘ ਜੀ ਕੈਨੇਡਾ ਤੋਂ ਲਿਖ ਰਹੇ ਨੇ ਜੀ ਵੀ ਨਿੰਮ ਦੇ ਬਹੁਤ ਜ਼ਿਆਦਾ ਫਾਇਦੇ ਨੇ, ਤੁਸੀਂ ਬਹੁਤ ਵਧੀਆ ਪ੍ਰੋਗਰਾਮ ਪੇਸ਼ਕਾਰੀ ਕਰ ਰਹੇ ਹੋ। ਤੇ ਉਹ ਕਹਿੰਦੇ ਵੀ ਬਚਪਨ ਦੇ ਵਿੱਚ ਜਿਵੇਂ ਅੱਜ ਕੱਲ ਦੇ ਲੋਕ ਸ਼ੈਂਪੂ ਵਰਤਦੇ ਨੇ, ਹਾਂਜੀ, ਤੇ ਉਸ ਸਮੇਂ ਜੇਕਰ ਕਿਸੇ ਦੇ ਜੂਆਂ ਪੈ ਜਾਂਦੀਆਂ ਸੀ ਤਾਂ ਨਿੰਮ ਨੂੰ ਗਰਮ ਪਾਣੀ ਦੇ ਵਿੱਚ ਕਰਕੇ ਤਾਂ ਉਹ ਉਹਦੇ ਸਿਰ ਦੇ ਵਿੱਚ ਮਲਿਆ ਜਾਂਦਾ ਸੀ ਤਾਂ ਉਸ ਦੇ ਨਾਲ ਜੂਆਂ ਨਿਕਲ ਜਾਂਦੀਆਂ ਸੀ। ਤੇ ਅੱਜ ਦੇ ਜਿਹੜੇ ਸ਼ੈਂਪੂ ਨੇ ਉਹ ਕਿੰਨੇ ਕੁ ਸਾਰਥਕ ਨੇ, ਤੇ ਜਾਂ ਫਿਰ ਉਹ ਨਿੰਮ ਦਾ ਕੋਈ ਸ਼ੈਂਪੂ ਹੋਵੇ ਤਾਂ ਉਸ ਬਾਰੇ, ਜਾਂ ਕਿਸ ਤਰ੍ਹਾਂ ਅਸੀਂ ਇਸ ਦੀ ਵਰਤੋਂ ਕਰ ਸਕਦੇ, ਇਸ ਬਾਰੇ ਦੱਸਣਾ। ਮਨੀਸ਼ ਸਿੰਘ ਜੀ, ਇਹਦੇ ਵਿੱਚ ਕੀ ਆ, ਇੱਕ ਨਿੰਮ ਦਾ ਤੇਲ ਆਉਂਦਾ। ਅੱਛਾ ਜੀ। ਨਿੰਮ ਦਾ ਤੇਲ ਲੈਣਾ, ਉਹਨੂੰ ਰਾਤ ਨੂੰ ਸੌਣ ਲੱਗੇ ਸਿਰ ਦੇ ਵਿੱਚ ਲਾ ਕੇ ਪੈ ਜਾਣਾ। ਅੱਛਾ ਜੀ। ਸਵੇਰੇ ਉਹਨੂੰ ਸਾਬਣ ਦੇ ਨਾਲ ਧੋ ਲੈਣਾ। ਮੈਂ ਕਹਿੰਦਾ 3-4 ਦਿਨ ਦੇ ਵਿੱਚ ਵਿੱਚ ਜਿੰਨੀਆਂ ਜੂਆਂ ਹੋਣ, ਲੀਖਾਂ ਹੋਣ, ਸਿੱਕਰੀ ਹੋਵੇ, ਸਾਰਾ ਕੁਛ ਖਤਮ ਹੋ ਜਾਂਦਾ। ਤੇ ਡਾਕਟਰ ਸਾਹਿਬ, ਇੱਥੇ ਜਿਹੜਾ ਸਿਰ ਹੈ ਉਹ ਫਿਰ ਕੱਪੜੇ ਨਾਲ ਲਪੇਟ ਕੇ ਵੀ ਰੱਖਣਾ ਜੀ? ਹਾਂਜੀ, ਕੱਪੜੇ ਨਾਲ ਬੰਨ ਕੇ ਵੀ ਰੱਖਣਾ ਜਾਂ ਖੁੱਲ੍ਹਾ ਹੀ ਰੱਖ ਸਕਦੇ ਜੀ? ਉਹਦੇ ਨਾਲ ਜੀ ਸਿੰਘ ਜੀ ਇਹੀ ਹੁੰਦਾ ਵੀ ਜਿੱਦਾਂ ਆਪਣਾ ਸਰਾਣਾ ਵਗੈਰਾ ਹੁੰਦਾ ਵੀ ਉਹ ਕੱਪੜਾ ਖਰਾਬ ਕਰਨ ਕਰਕੇ ਹੁੰਦਾ, ਹੋਰ ਏਦਾਂ ਦਾ ਕੁਛ ਨਹੀਂ ਹੁੰਦਾ ਜੀ। ਅੱਛਾ ਜੀ, ਕਿਉਂਕਿ ਮੈਨੂੰ ਅਕਸਰ ਚੇਤੇ ਆਂਦਾ ਹੈ ਵੀ ਬਚਪਨ ਦੇ ਵਿੱਚ ਬਹੁਤ ਸਾਰੇ ਮੇਰੇ ਯਾਰ ਮਿੱਤਰ ਸੀ, ਜਦੋਂ ਕਿ ਉਹਨਾਂ ਦੇ ਜੂਆਂ ਪੈ ਜਾਂਦੀਆਂ ਤਾਂ ਉਹਨਾਂ ਸਿਰ ਤੇ ਕੱਪੜਾ ਬੰਨ ਲੈਂਦੇ। ਮੈਂ ਇਸੇ ਕਰਕੇ ਸਵਾਲ ਪੁੱਛਿਆ ਵੀ ਕਿਤੇ ਨਾ ਕਿਤੇ ਇਸ ਦਾ ਵੀ ਕੋਈ ਰੀਜ਼ਨ ਹੁੰਦਾ ਵੀ ਦਵਾਈ ਉਸੇ ਵਕਤ ਕੰਮ ਕਰਦੀ ਹੈ ਜਾਂ ਫਿਰ ਕੱਪੜਾ ਖੋਲਣ ਤੋਂ ਬਾਅਦ ਉਸ ਦਵਾਈ ਦਾ ਅਸਰ ਘੱਟ ਜਾਂਦਾ। ਨਹੀਂ ਨਹੀਂ, ਅਸਰ ਕੋਈ ਨੀ ਗੁਰਜੀਤ ਸਿੰਘ ਜੀ, ਘੱਟਦਾ ਉਹ ਤੇ ਇਹੀ ਹੁੰਦਾ ਵੀ ਜਿਹੜਾ ਨੀਚੇ ਕੱਪੜਾ ਉਹਨੂੰ ਖਰਾਬ ਹੋਣ ਤੇ। ਅੱਛਾ ਜੀ, ਬਿਲਕੁਲ ਜੀ। ਤੇ ਮੈਨੂੰ ਲੱਗਦਾ ਕੁਲਜੀਤ ਸਿੰਘ ਜੀ ਵੱਲੋਂ ਵੀ ਡਾਕਟਰ ਸਾਹਿਬ ਆਪਣੇ ਕੋਲੇ ਥਮਜਾ ਆ ਗਿਆ, ਯਾਨੀ ਕਿ ਬਹੁਤ ਵਧੀਆ ਆਂਸਰ ਜੀ, ਬਹੁਤ ਵਧੀਆ ਸੁਝਾਅ ਦਿੱਤਾ। ਤੇ ਡਾਕਟਰ ਸਾਹਿਬ, ਗੱਲ ਕਰੀਏ ਜੀ ਆਪਾਂ ਨਿੰਮ ਦੀ ਵਰਤੋਂ ਕਿੱਥੇ ਕਿੱਥੇ ਕੀਤੀ ਜਾਂਦੀ ਹੈ? ਗੁਰਜੀਤ ਸਿੰਘ ਜੀ, ਜੇ ਆਪਾਂ ਨਿੰਮ ਦੀ ਗੱਲ ਕਰੀਏ, ਇਹ ਬਹੁਤ ਹੀ ਜਗ੍ਹਾ ਵਰਤੀ ਜਾਂਦੀ ਹੈ, ਇਹ ਹਰ ਤਰ੍ਹਾਂ ਦੇ ਬੁਖਾਰ ਵਿੱਚ ਵਰਤੀ ਜਾਂਦੀ ਹੈ। ਅੱਛਾ ਜੀ। ਪਹਿਲਾਂ ਗੱਲ ਆ ਬੁਖਾਰ ਦੀ, ਬੁਖਾਰ ਵਿੱਚ ਇੱਕ ਨਿੰਮ ਦੀ ਚੂਰਨ ਆਉਂਦਾ ਨਿੰਮ ਦਾ ਬਣਿਆ ਹੋਇਆ, ਜਾਂ ਨਿੰਮ ਦੀ ਫਾਟ ਆਉਂਦੀ ਆ, ਜਾਂ ਨਿੰਮ ਦਾ ਚੂਰਨ ਆਉਂਦਾ, ਨਿੰਮ ਦੇ ਜਿਹੜਾ ਛਿਲਕ ਦਾ ਚੂਰਨ ਵਰਤਣ ਨਾਲ ਜਿਹੜਾ ਬੁਖਾਰ ਇਹ ਉਤਰ ਜਾਂਦਾ, ਜਿਹੜਾ ਆਮ ਬੁਖਾਰ ਹੁੰਦਾ। ਇੱਕ ਹੁੰਦਾ ਗਰਮੀ ਦਾ ਬੁਖਾਰ, ਜਿਹੜਾ ਇਹ ਬੁਖਾਰ ਹੁੰਦਾ ਇਹਦੇ ਵਿੱਚ ਕੀ ਹੁੰਦਾ, ਪਸੀਨਾ ਬਹੁਤ ਜ਼ਿਆਦਾ ਆਉਂਦਾ, ਬਹੁਤ ਹੀ ਜ਼ਿਆਦਾ ਪਿਆਸ ਲੱਗਦੀ ਆ, ਜਿੱਦਾਂ ਕਈ ਵਾਰ ਕਈ ਮਰੀਜ਼ਾਂ ਨੂੰ ਉਲਟੀਆਂ ਲੱਗਣ ਲੱਗ ਜਾਂਦੀਆਂ, ਕਈਆਂ ਦੇ ਸਰੀਰ ਤੋਂ ਸੇਕ ਨਿਕਲਦਾ, ਕਈਆਂ ਨੂੰ ਜਿੱਦਾਂ ਲੂਜ ਮੋਸ਼ਨ ਹੋ ਗਿਆ, ਬੁਖਾਰ ਕਾਫੀ ਤੇਜ਼ ਹੁੰਦਾ, ਯਾਨੀ ਮਤਲਬ ਅਨੇਕਾਂ ਲੱਛਣ ਮਿਲਦੇ ਨੇ। ਇਹਦੇ ਵਿੱਚ ਕੀ ਹੁੰਦਾ, ਜਿਹੜਾ ਬੁਖਾਰ ਆ 104 ਡਿਗਰੀ ਤੋਂ ਲੈ ਕੇ 105 ਡਿਗਰੀ ਤੱਕ ਬੁਖਾਰ ਹੋ ਜਾਂਦਾ। ਅੱਛਾ ਜੀ।
ਅਜਿਹੇ ਸਮੇਂ ਵਿੱਚ ਜਿਹੜਾ ਮਰੀਜ਼ ਹੁੰਦਾ, ਮਰੀਜ਼ ਨੂੰ ਨਿੰਮ ਦੀ ਫਾਂਟ ਦੇਣ ਨਾਲ ਰੋਗੀ ਨੂੰ ਬਹੁਤ ਛੇਤੀ ਆਰਾਮ ਮਿਲਦਾ। ਇਸ ਤੋਂ ਅਗਲਾ ਬੁਖਾਰ ਆ ਜਾਂਦਾ, ਇੱਕ ਹੁੰਦਾ ਪੁਰਾਣਾ ਬੁਖਾਰ ਜਿਹਨੂੰ ਆਪਾਂ ਮਿਆਦੀ ਬੁਖਾਰ ਕਹਿ ਦਿੰਦੇ ਹਾਂ। ਇਹ ਬੁਖਾਰ ਆ ਜਿਹੜਾ ਜੇ ਲਗਭਗ 3 ਹਫ਼ਤਿਆਂ ਤੋਂ ਜ਼ਿਆਦਾ ਹੋ ਗਿਆ, ਲੰਮਾ ਸਮਾਂ ਬੁਖਾਰ ਚੜੇ ਰਿਹਾ, ਇਸ ਨੂੰ ਜੇ ਆਪਾਂ ਆਯੁਰਵੈਦ ਵਿੱਚ ਮੰਨਿਆ, ਇਸ ਨੂੰ ਪੁਰਾਣਾ ਬੁਖਾਰ ਕਹਿ ਜਾਂਦਾ। ਜਿਹੜਾ ਇਹ ਬੁਖਾਰ ਆ ਇਹ 100 ਡਿਗਰੀ ਤੋਂ ਜ਼ਿਆਦਾ ਨਹੀਂ ਰਹਿੰਦਾ। ਇਹ ਮਤਲਬ ਕਿ ਜਿਵੇਂ ਆਮ ਸੌਕ ਬੁਖਾਰ ਕਹਿੰਦਾ, ਸੌਕ ਬੁਖਾਰ ਥੋੜਾ ਜਿਹਾ ਬੁਖਾਰ ਰਹਿੰਦਾ। ਇਹਦੇ ਵਿੱਚ ਕੀ ਹੁੰਦਾ, ਇੱਕ ਤਾਂ ਮਰੀਜ਼ ਨੂੰ ਹਰ ਟਾਈਮ ਕਮਜ਼ੋਰੀ ਰਹਿੰਦੀ ਆ, ਇੱਕ ਥਕਾਵਟ ਰਹਿੰਦੀ ਆ, ਇੱਕ ਭੁੱਖ ਘੱਟ ਲੱਗਦੀ ਆ। ਹੁਣ ਜੇ ਆਪਾਂ ਆਯੁਰਵੈਦ ਦੀ ਗੱਲ ਕਰੀਏ, ਜਦੋਂ ਇਹ ਬੁਖਾਰ ਪੁਰਾਣਾ ਹੋ ਜਾਂਦਾ ਉੱਥੇ ਕੀ ਹੁੰਦਾ, ਇੱਕ ਇਹ ਬਲੱਡ ਕੈਂਸਰ ਦਾ ਕਾਰਨ ਬਣ ਅਜਿਹੇ ਰੂਪ। ਠੀਕ ਆ ਜੀ। ਜਦੋਂ ਇਹ ਬੁਖਾਰ ਪੁਰਾਣਾ ਹੋ ਜਾਂਦਾ ਲਗਾਤਾਰ ਰਹਿੰਦਾ, ਉੱਥੇ ਕੀ ਹੁੰਦਾ, ਜਿਹੜਾ ਖੂਨ ਆ ਉਹ ਸਾਡਾ ਖਰਾਬ ਹੋ ਜਾਂਦਾ, ਉੱਥੇ ਉਹ ਬਲੱਡ ਕੈਂਸਰ ਦਾ ਕਾਰਨ ਬਣਦਾ। ਸਵਾਗਤ ਹੈ ਜੀ, ਤੁਸੀਂ ਕੌਣ ਤੇ ਕਿੱਥੋਂ ਬੋਲਦੇ ਹੋ ਜੀ? ਹੈਲੋ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਹੋਰ ਸਭ ਠੀਕ ਹੋ ਜੀ? ਵਧੀਆ ਜੀ। ਤੁਸੀਂ ਕੌਣ ਬੋਲਦੇ ਹੋ ਜੀ ਤੇ ਕਿੱਥੋਂ ਬੋਲਦੇ? ਮੈਂ ਤਰਵਿੰਦਰ ਸੈਣੀ ਬੋਲਦਾ ਜੀ, ਬਠਿੰਡੇ ਤੋਂ। ਮੇਰੇ ਵੱਲੋਂ ਚੰਨ ਪ੍ਰਦੇਸ਼ੀ ਦੇ ਸਾਰੇ ਦਰਸ਼ਕਾਂ ਨੂੰ ਤੇ ਮਹਿਮਾਨ ਸਾਹਿਬ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਵਿਸ਼ੇ ਬਾਰੇ ਕੋਈ ਮੈਨੂੰ ਥੋੜਾ ਚਾਨਣਾ ਪਾ ਦੋ, ਕਿਉਂਕਿ ਮੈਂ ਹੁਣੇ ਹੁਣੇ ਆਇਆ ਜੀ ਤੇ ਚੱਕਿਆ ਤੇ ਅੱਜ ਦੇ ਵਿਸ਼ੇ ਬਾਰੇ ਮੈਨੂੰ ਦਰਖਤ ਦੀ ਗੱਲਬਾਤ ਚੱਲ ਰਹੀ ਹੈ, ਨਿੰਮ ਦੇ ਪੇੜ ਦੀ ਗੱਲਬਾਤ। ਵੈਰੀ ਗੁੱਡ। ਦੇਖੋ ਜੀ, ਨਿੰਮ ਦੇ ਪੇੜ ਦੀ ਤਾਂ ਜਿੰਨੀ ਅਸੀਂ ਤਾਰੀਫ ਕਰੀਏ ਉਨੀ ਘੱਟ ਹੈ। ਸਾਡੇ ਜੀਵਨ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵ ਹੈ। ਔਰ ਨਿੰਮ ਹੋਇਆ, ਸੁਹਾਜਣਾ ਹੋਇਆ, ਪਿੱਪਲ ਹੋਇਆ, ਇਹ ਆਕਸੀਜਨ ਦੇ ਲਈ ਸਾਨੂੰ ਜਰੂਰ ਸੰਭਾਲਣੇ ਚਾਹੀਦੇ ਆ। ਠੀਕ ਹੈ ਜੀ। ਜਿਵੇਂ ਪਹਿਲਾਂ ਪੁਰਾਣੇ ਬਜ਼ੁਰਗ ਸੰਭਾਲ ਕੇ ਰੱਖਦੇ ਸੀ। ਔਰ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਨਿੰਮ ਦਾ ਜੋ ਮੈਂ ਆਪ ਪ੍ਰੈਕਟੀਕਲ ਆਪ ਤਜਰਬਾ ਕੀਤਾ, ਵੀ ਮੇਰੇ ਨਾ ਹਰ ਸਾਲ ਦੇ ਵਿੱਚ ਸਰੀਰ ਦੇ ਉੱਤੇ ਇਨਫੈਕਸ਼ਨ ਹੋ ਜਾਂਦੀ ਸੀ, ਜਿਹਨੂੰ ਆਪਾਂ ਫੋਰਿਸ ਇਨਫੀਆਂ ਕਹਿ ਦਿੰਦੇ ਹਾਂ। ਹਾਂਜੀ। ਬੜੀਆਂ ਮੈਂ ਡਾਕਟਰਾਂ ਤੋਂ ਦਵਾਈਆਂ ਲੱਤੀਆਂ, ਦੇਸੀ ਬੈਦਾਂ ਤੋਂ, ਪਰ ਨਹੀਂ ਹੋਇਆ। ਮੈਨੂੰ ਕਿਸੇ ਸੱਜਣ ਨੇ ਦੱਸਿਆ ਵੀ ਯਾਰ ਤੂੰ ਨਿੰਮ ਪੀ ਲੈ। ਅੱਛਾ ਜੀ। ਤੇ ਫਿਰ ਮੈਂ ਥੋੜੇ ਦਿਨ ਪਹਿਲਾਂ ਦੋ ਚੱਤੀ ਰਿਹਾ, ਇੱਕ ਦਿਨ ਘਰੇ ਗੱਲ ਚੱਲੀ ਮੰਮਾ ਨਾਲ, ਮੈਂ ਮੰਮਾ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਨਿੰਮ ਪੀ ਲੈ, ਕਹਿੰਦੀ ਹਾਂ ਜਦੋਂ ਤੂੰ ਛੋਟਾ ਹੁੰਦਾ ਸੀ ਅਸੀਂ ਕਹਿੰਦੀ ਨਾ ਜੇ ਛੋਟੇ ਛੋਟੇ ਕਰੂੰਗਾ ਦੇਸੀ ਘਿਓ ਦੇ ਵਿੱਚ ਤੜਕੇ ਵੀ ਖਵਾਉਂਦੇ ਹੁੰਦੇ ਸੀ ਬੱਚਿਆਂ ਨੂੰ। ਚਲੋ ਉਸ ਤੋਂ ਬਾਅਦ ਮੈਂ ਨਿੰਮ ਤੋੜ ਲਈ, ਧੋ ਕੇ ਉਹਨੂੰ ਉਬਾਲ ਕੇ ਚੰਗੀ ਤਰ੍ਹਾਂ ਕਾੜ ਕੇ। ਹਾਂਜੀ। ਹੈਲੋ। ਸਮੱਸਿਆ ਨਹੀਂ ਆਈ, ਸਕਿਨ ਪ੍ਰੋਬਲਮ। ਹੈਲੋ। ਬਿਲਕੁਲ ਜੀ। ਹਾਂਜੀ ਡਾਕਟਰ ਸਾਹਿਬ, ਆਵਾਜ਼ ਸੁਣ ਰਹੀ ਸੀਗੀ ਜੀ? ਹਾਂਜੀ ਹਾਂਜੀ, ਬਿਲਕੁਲ ਸੁਣਦੀ। ਮੈਨੂੰ ਥੋੜਾ ਜਿਹਾ ਲੂਜ ਮੋਸ਼ਨ ਤਾਂ ਲੱਗੇ ਵੀ ਗਰਮ ਸੀਗਾ, ਮੈਨੂੰ ਪੀਣ ਦਾ ਪ੍ਰੋਪਰ ਤਰੀਕਾ ਨਹੀਂ ਪਤਾ ਸੀ, ਮੈਂ ਜ਼ਿਆਦਾ ਪੀ ਗਿਆ। ਉਸ ਤੋਂ ਬਾਅਦ ਫਿਰ ਇੱਕ ਦੋ ਵਾਰੀ ਪੀਆ ਤੇ ਪਰ ਮੈਨੂੰ ਕਦੇ ਸਮੱਸਿਆ ਨਹੀਂ ਆਈ ਉਸ ਚੀਜ਼ ਦੀ ਜਿਹੜੀ ਫੋਰ ਫਿਨਿਸ਼ੀਆਂ ਦੀ ਹੁੰਦੀ ਸੀ। ਤੇ ਡਾਕਟਰ ਸਾਹਿਬ, ਜਿਵੇਂ ਸੈਣੀ ਸਾਹਿਬ ਨੇ ਗੱਲ ਕਰੀ ਆ ਵੀ ਫੁੰਸੀਆਂ ਫਿਨ ਦੀ ਹਨਾ ਇਸ ਹੱਦ ਤੱਕ ਬਹੁਤ ਜ਼ਿਆਦਾ ਸੱਚਾਈ ਹੈ, ਤੇ ਇੱਥੇ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਜੀ ਵੀ ਨਿੰਮ ਦੀ ਤਸੀਰ ਠੰਡੀ ਹੈ ਜਾਂ ਗਰਮ ਹੈ ਜੀ? ਇਹ ਜੇ ਆਪਾਂ ਕਹੀਏ ਇਹਨੂੰ, ਜੇ ਨਿੰਮ ਦੀ ਗੱਲ ਕਰੀਏ, ਇਹਦੀ ਤਸੀਰ ਠੰਡੀ ਵੀ ਆ, ਜ਼ਿਆਦਾ ਗਰਮ ਵੀ ਨਹੀਂ, ਪਰ ਇਹਨੂੰ ਕਿਸੇ ਡਾਕਟਰ ਜਾਂ ਵੈਦ ਦੀ ਸਲਾਹ ਦੇ ਨਾਲ ਹੀ ਲੈਣਾ ਚਾਹੀਦਾ ਜਾਂ ਬਹੁਤ ਥੋੜੀ ਮਾਤਰਾ ਜੇ। ਹੁਣ ਜਿਵੇਂ ਮੰਨ ਲਓ ਜੇ ਤਾਂ ਇਹਨੂੰ ਆਪਾਂ ਥੋੜੀ ਮਾਤਰਾ ਚ ਲਵਾਂਗੇ ਤਾਂ ਉਲਟੀਆਂ ਠੀਕ ਕਰਦੀ ਆ, ਜੇ ਇਹਨੂੰ ਵੱਧ ਮਾਤਰਾ ਚ ਲਾਉਂਗੇ ਤਾਂ ਉਲਟੀਆਂ ਲਾਉਂਦੀ ਹੈ, ਉੱਥੇ ਦੀ ਤਸੀਰ ਗਰਮ ਹੋ ਜਾਂਦੀ ਹੈ। ਯਾਨੀ ਕਿ 50-50 ਹੈ ਜੀ, ਬਿਸਕੁਟ ਮੰਗੋ 50-50 ਚੱਲ। ਹਾਂਜੀ। ਹੁਣ ਜਿਵੇਂ ਬੀਜੀ ਨੇ ਦੱਸਿਆ, ਵੀ ਮੈਂ ਵੱਧ ਮਾਤਰਾ ਚ ਲਈ ਮੈਨੂੰ ਲੂਜ ਮੋਸ਼ਨ ਹੋਈ, ਉਹ ਸਗੋਂ ਵਧੀਆ ਗੱਲ ਆ। ਪੁਰਾਣੇ ਸਮੇਂ ਦੇ ਵਿੱਚ ਜਿੰਨੇ ਸਾਡੇ ਵੈਦ ਸਾਹਿਬਾਨ ਹੁੰਦੇ ਸੀਗੇ, ਉਹ ਸਭ ਤੋਂ ਪਹਿਲਾਂ ਪੇਟ ਹੀ ਸਾਫ਼ ਕਰਦੇ ਸੀ, ਪੇਟ ਸਾਫ਼ ਹੋ ਗਿਆ ਬਿਮਾਰੀ ਨਿਕਲਣੀ ਸ਼ੁਰੂ ਹੋ ਗਈ, ਖੂਨ ਸਾਫ਼ ਹੋ ਗਿਆ। ਠੀਕ ਹੈ ਜੀ। ਇੱਕ ਡਾਕਟਰ ਸਾਹਿਬ ਸਵਾਲ ਮੇਰਾ ਵੀ ਹੈ ਤੁਹਾਨੂੰ। ਹਾਂਜੀ। ਵੀ ਜਿਵੇਂ ਹੁਣ ਡਾਇਬਿਟੀਜ਼ ਵਾਲੇ ਹੈ ਮੇਰੇ ਵੀਰ ਕੋਈ, ਜਦੋਂ ਆਪਾਂ ਸਵੇਰੇ ਸਵੇਰੇ ਖਾਲੀ ਪੇਟ ਨਿੰਮ ਦੇ 2-4 ਪੱਤੇ ਖਾ ਸਕਦੇ ਨੇ, ਇਹਦੇ ਨਾਲ ਤਾਂ ਕੋਈ ਉਹ ਨਹੀਂ ਹੈ ਨਾ? ਨਹੀਂ, ਕੁਛ ਨਹੀਂ ਹੁੰਦਾ ਬਿਲਕੁਲ ਜੀ, ਉਹਦੇ ਲਈ ਤਾਂ ਬਹੁਤ ਹੀ ਜ਼ਿਆਦਾ ਗੁਣਕਾਰੀ ਹੈ। ਔਰ ਦੂਜਾ ਸਾਨੂੰ ਥੋੜਾ ਜਿਹਾ ਹੋਰ ਚੱਲਣਾ ਪਾਓ ਜੀ, ਵੈਸੇ ਤਾਂ ਅਸੀਂ ਖਾ ਲੈਂਦੇ ਹਾਂ ਪਰ ਉਹ ਉਨੀ ਮਾਤਰਾ ਚ ਨਹੀਂ ਖਾਇਆ ਜਾਂਦਾ ਜਿੰਨਾ ਖਾਣਾ ਚਾਹੀਦਾ, ਜੋ ਇਹਦਾ ਫਲ ਪੱਕ ਜਾਂਦਾ ਜਿਹਨੂੰ ਅਸੀਂ ਪੰਜਾਬੀ ਠੇਠ ਪੰਜਾਬੀ ਦੇ ਵਿੱਚ ਨਿਵੋਲੀਆਂ ਕਹਿੰਦੇ ਹਾਂ, ਤੇ ਜਾਂ ਆਪਣੇ ਗੁਰਦਾਸਪੁਰ ਅੰਮ੍ਰਿਤਸਰ ਵਾਲੇ ਇਲਾਕੇ ਤਰਕੋਣੇ ਕਹਿੰਦੇ ਆ ਜਿਹਨਾਂ ਨੂੰ,
ਅਸੀਂ ਜੇ ਓਹਨੂੰ ਵਰਤਣਾ ਹੋਵੇ ਵੀ ਸਾਰਾ ਸਾਲ ਭਰ ਖਾ ਲਈਏ ਜਾਂ ਓਹਨੂੰ ਕਿਸੇ ਤਰੀਕੇ ਸਟੋਰ ਕਰ ਲਈਏ ਜਾਂ ਉਹ ਕਿੰਨਾ ਖਾਣਾ ਚਾਹੀਦਾ ਸਾਨੂੰ ਓਹਦੇ ਬਾਰੇ ਦੱਸੋ ਵੀ ਓਹਦੇ ਕਿੰਨੀ ਕੁ ਗੁਣਕਾਰੀ ਆ ਜੋ ਇਹਦਾ ਫਲ ਹੈ ਫਰੂਟ ਹੈ ਨਿੰਮ ਦਾ ਉਹ ਜਿਹੜਾ ਇਹਦਾ ਫਰੂਟ ਆ ਜੀ ਨਿੰਬੋਲੀਆ ਬਹੁਤ ਹੀ ਜਿਆਦਾ ਗੁਣਕਾਰੀ ਆ ਇਹਦਾ ਆਪਾਂ ਕੀ ਹੁੰਦਾ ਜਾਂ ਤਾਂ ਇਹਦਾ ਜਿਵੇਂ ਇੱਕ ਨਿੰਬੋਲੀ ਦਾ ਇਹਦਾ ਆਪਾਂ ਮੁਰੱਬਾ ਵੀ ਬਣਾ ਕੇ ਰੱਖ ਸਕਦੇ ਹਾਂ ਜੀ ਅੱਛਾ ਮੁਰੱਬਾ ਵੀ ਹਾਂਜੀ ਇਹ ਖਰਾਬ ਨੀ ਹੁੰਦੀ ਇਹ ਕਾਫੀ ਟਾਈਮ ਕੱਢ ਸਕਦੀ ਹੈ ਇਹਦਾ ਆਪਾਂ ਇੱਕ ਮੁਰੱਬਾ ਵੀ ਬਣਾ ਕੇ ਖਿਲਾ ਸਕਦੇ ਹਾਂ ਬਿਲਕੁਲ ਜਾਂ ਨਿੰਮ ਦੀ ਜੇ ਸਰ ਟਾਈਮ ਹੋਵੇ ਤਾਂ ਮਾੜਾ ਜਿਹਾ ਦਰਸ਼ਕਾਂ ਨੂੰ ਦੱਸ ਦੇਵੇ ਮੁਰੱਬਾ ਕਿਵੇਂ ਬਣਦਾ ਟਾਈਮ ਆਪਣੇ ਕੋਲ ਬਹੁਤ ਘੱਟ ਹੈ ਜੀ ਇਹਦਾ ਮਟੀਰੀਅਲ ਇੱਕ ਮਿੰਟ ਮੈਂ ਤੁਹਾਨੂੰ ਦੱਸ ਨਹੀਂ ਦਿੰਦਾ ਪਰ ਇਹਨੂੰ ਹਾਂਜੀ ਤੇ ਇਹਦਾ ਮੁਰੱਬਾ ਬਣਦਾ ਹਾਂਜੀ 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 ਬੋਲੋ ਸਰ ਬੋਲੋ ਇਹਦੇ ਵਾਸਤੇ ਥੋੜਾ ਜਿਹਾ ਟਾਈਮ ਲੱਗਣਾ ਘੱਟੋ ਘੱਟ ਵੀ ਆਪਣੇ 10 ਮਿੰਟ ਇਸੇ ਵਿਸ਼ੇ ਤੇ ਲੱਗ ਜਾਣੇ ਜਾ ਕੇ ਚਲੋ ਫੇਰ ਕਿਸੇ ਦਿਨ ਵਟਾਂਦਰਾ ਕਰਨ ਵਾਸਤੇ ਇਹ ਸਾਰੇ ਸਰੋਤਿਆਂ ਵਾਸਤੇ ਵੀ ਨਵੀਂ ਗੱਲ ਹੈ ਜੀ ਕਿ ਵੀ ਨਿੰਬੋਲੀਆ ਦਾ ਮੁਰੱਬੇ ਕਿਉਂਕਿ ਮੈਂ ਵੀ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰੀ ਸੁਣਿਆ ਇੱਕ ਡਾਕਟਰ ਸਾਹਿਬ ਮੇਰੇ ਇੱਕ ਸਵਾਲ ਤੁਹਾਨੂੰ ਹੋ ਰਿਹਾ ਹਾਂਜੀ ਹੈਲੋ ਹਾਂਜੀ ਹਾਂਜੀ ਜਿਵੇਂ ਆਪਾਂ ਨਿੰਮ ਦੇ ਪੱਤੇ ਤੋੜ ਕੇ ਉਹਨੂੰ ਛਾਂ ਦੇ ਵਿੱਚ ਸੁਕਾ ਕੇ ਆਪਾਂ ਉਹਨਾਂ ਦਾ ਪਾਊਡਰ ਬਣਾ ਦਈਏ ਹਾਂਜੀ ਤੇ ਅਸੀਂ ਉਹਨੂੰ ਡੇਲੀ ਯੂਜ ਵਰਤੋਂ ਕਰ ਸਕਦੇ ਥੋੜੀ ਮਾਤਰਾ ਦੇ ਵਿੱਚ ਬਿਲਕੁਲ ਸਾਨੂੰ ਉਹਦੇ ਫਾਇਦੇ ਹੋਣਗੇ ਉਹਦਾ ਸਭ ਤੋਂ ਪਹਿਲਾ ਫਾਇਦਾ ਵੀਰ ਜੀ ਤੁਸੀਂ ਖੁਦ ਹੀ ਫਾਇਦਾ ਲੈ ਚੁੱਕੇ ਆ ਵੀ ਇਹਨੇ ਸਾਡੇ ਖੂਨ ਦੀ ਸਫਾਈ ਕਰਨੀ ਆ ਦੂਜਾ ਸਭ ਤੋਂ ਜਿਆਦਾ ਫਾਇਦਾ ਇਹਦਾ ਜਿਹੜੇ ਸ਼ੂਗਰ ਵਾਲੇ ਮਰੀਜ਼ ਨੇ ਉਹਨਾਂ ਨੂੰ ਸਭ ਤੋਂ ਫਾਇਦਾ ਜਿਆਦਾ ਉਹਨਾਂ ਨੂੰ ਇਸ ਚੀਜ਼ ਦਾ ਮਿਲਣਾ ਜਿੱਦਾਂ ਮੈਂ ਪਹਿਲੇ ਦੱਸਿਆ ਵੀ ਜਿਹੜੇ ਸਾਡੇ ਨਿੰਮ ਦੇ ਪੱਤੇ ਨੇ ਇਹਦੇ ਵਿੱਚ ਇੱਕ ਵਿਟਾਮਿਨ ਈ ਇੱਕ ਕੈਲਸ਼ੀਅਮ ਅਤੇ ਆਇਰਨ ਬਹੁਤ ਹੀ ਜਿਆਦਾ ਮਾਤਰਾ ਚ ਮਿਲਦਾ ਜਿਹੜਾ ਸ਼ੂਗਰ ਵਾਲਾ ਮਰੀਜ਼ ਹੁੰਦਾ ਉਹਦਾ ਕੈਲਸ਼ੀਅਮ ਵੀ ਘਟਿਆ ਹੁੰਦਾ ਉਹ ਜੇ ਵਿਟਾਮਿਨ ਉਹਦੇ ਚ ਕੈਲਸ਼ੀਅਮ ਵੀ ਘਟਦਾ ਉਹਦਾ ਆਇਰਨ ਵੀ ਘਟਦਾ ਉਹ ਚ ਵਿਟਾਮਿਨ ਏ ਉਹਦੀ ਨਿਗਾਹ ਵੀ ਘਟਦੀ ਆ ਜਿਹੜਾ ਸ਼ੂਗਰ ਵਾਲਾ ਮਰੀਜ਼ ਹੁੰਦਾ ਇਹ ਜਿਹੜੇ ਨਿੰਮ ਦੇ ਪੱਤੇ ਨੇ ਇਹਨਾਂ ਵਿੱਚ ਬਹੁਤ ਹੀ ਮਾਤਰਾ ਵਿੱਚ ਵਿਟਾਮਿਨ ਏ ਹੁੰਦਾ ਕੈਲਸ਼ੀਅਮ ਹੁੰਦਾ ਅਤੇ ਆਇਰਨ ਹੁੰਦਾ ਠੀਕ ਹੈ ਜੀ ਤੇ ਦੂਜਾ ਇਹਦੇ ਤੇਲ ਦੇ ਕੀ ਫਾਇਦੇ ਜੋ ਅਸੀਂ ਪੰਸਾਰੀਅਲ ਤੇਲ ਲੈਣੇ ਨਿੰਮ ਦਾ ਇਹ ਸਹੀ ਹੁੰਦਾ ਤੇ ਅਸੀਂ ਇਹਦੇ ਘਰ ਚ ਵੀ ਤੇਲ ਕੱਢ ਸਕਦੇ ਆ ਇਹਦਾ ਤੇਲ ਵੀ ਜੀ ਘਰ ਵੀ ਕੱਢ ਸਕਦੇ ਆ ਇਹਦਾ ਜਿਹੜਾ ਤੇਲ ਹੁੰਦਾ ਤੇਲ ਦੇ ਬਹੁਤ ਹੀ ਜਿਆਦਾ ਫਾਇਦੇ ਨੇ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਇਹ ਜਿਹੜੇ ਸਾਡਾ ਚਮੜੀ ਆ ਇਹਨੂੰ ਸਾਫ਼ ਕਰਨ ਦੇ ਕੰਮ ਕਰਦਾ ਕੋਈ ਵੀ ਚਮੜੀ ਦੀ ਬਿਮਾਰੀ ਹੋਵੇ ਜਿਹੜਾ ਨਿੰਮ ਦਾ ਤੇਲ ਆ ਇੱਥੇ ਤੱਕ ਵੀ ਚਾਹੇ ਕੋਲ ਵੀ ਹੋਵੇ ਉਹਨੂੰ ਵੀ ਖਤਮ ਕਰਨ ਦੀ ਇਹਦੇ ਵਿੱਚ ਸਮਰੱਥਾ ਹੈਗੀ ਆ ਖੂਨ ਦਾ ਗਾੜਾ ਹੋਣਾ ਕੀ ਇਹ ਵੀ ਨਿੰਮ ਨਾਲ ਠੀਕ ਹੋ ਜਾਂਦੇ ਆ ਇਹਦੇ ਵਿੱਚ ਨਿੰਮ ਦਾ ਰੋਲ ਘੱਟ ਹੈ ਸਭ ਤੋਂ ਪਹਿਲਾਂ ਸਾਨੂੰ ਆਪਣੇ ਖਾਣੇ ਕੀ ਧਿਆਨ ਰੱਖਣਾ ਪਊਗਾ ਜਦੋਂ ਕੋਲੈਸਟ੍ਰੋਲ ਵੱਧ ਹੈ ਸਭ ਤੋਂ ਪਹਿਲਾਂ ਜਿਹੜਾ ਸਾਡਾ ਆਪਣਾ ਖਾਣਾ ਹੈ ਸਾਨੂੰ ਉਹਦੇ ਵੱਲ ਧਿਆਨ ਦੇਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਜੀ ਸਭ ਤੋਂ ਪਹਿਲੀ ਗੱਲ ਤੇ ਹੈ ਵੀ ਸਾਨੂੰ ਆਪਣੇ ਖਾਣੇ ਕੀ ਨਹੀਂ ਬਹੁਤ ਹੀ ਜ਼ਿਆਦਾ ਧਿਆਨ ਹੋਇਆ ਜੇ ਅਸੀਂ ਚਰਬੀ ਯੁਕਤ ਜਾਂ ਉਹੋ ਜਿਹਾ ਖਾਣਾ ਖਾਉਂਗੇ ਜਿਹਦੇ ਵਿੱਚ ਜਿਆਦਾ ਫੈਟ ਹੋਊਗੀ ਸਾਡੇ ਕੋਲੈਸਟ੍ਰੋਲ ਵਧਣਾ ਹੀ ਵਧਣਾ ਚਲੋ ਲਾਸਟ ਤੇ ਮੈਂ ਡਾਕਟਰ ਸਾਹਿਬ ਤੁਹਾਡਾ ਵੀ ਤੇ ਗੁਰਜੀਤ ਦਾ ਵੀ ਧੰਨਵਾਦ ਕਰਦਾ ਇੱਕ ਤੁਹਾਡੇ ਵੱਲੋਂ ਤੁਹਾਨੂੰ ਗੁਰਜਾਰਸ਼ ਕਰਦਾ ਬੇਨਤੀ ਕਰਦਾ ਕਿ ਨੈਕਸਟ ਟਾਈਮ ਤੇ ਜਦੋਂ ਤੁਸੀਂ ਕੋਈ ਇਹੋ ਜਿਹਾ ਵਿਸ਼ਾ ਲੈ ਕੇ ਆਓ ਤਾਂ ਉਹਦੇ ਜਿਹੜੇ ਪ੍ਰੋਡਕਟ ਬਣਦੇ ਆ ਤੇ ਅਸੀਂ ਕਿਵੇਂ ਜਿਵੇਂ ਨਿੰਮ ਤੋਂ ਸਾਬਣ ਹੋਈ ਜਾਂ ਦਾਤਣ ਲਈ ਸਾਨੂੰ ਜਾਂ ਜਿਵੇਂ ਤੁਸੀਂ ਮੁਰੱਬਾ ਦੱਸਿਆ ਇਹਨਾਂ ਬਾਰੇ ਕਿਸੇ ਦਿਨ ਜਰੂਰ ਤੁਸੀਂ ਟਾਈਮ ਕੱਢ ਕੇ ਸ਼ੋਅ ਰੱਖਿਓ ਤੇ ਉਹ ਸਾਨੂੰ ਜਾਣਕਾਰੀ ਜ਼ਰੂਰ ਦਿਓ ਕੋਈ ਗੱਲ ਵੀਰ ਜੀ ਨੰਬਰ ਦਾ ਤੁਸੀਂ ਮੇਰੇ ਨਾਲ ਚਾਹੇ ਫੋਨ ਤੇ ਗੱਲ ਕਰ ਲਿਓ ਨਹੀਂ ਆਪਾਂ ਪ੍ਰੋਣ ਰੱਖਾਂਗੇ ਧੰਨਵਾਦ ਸੈਣੀ ਸਾਹਿਬ ਤੁਹਾਡਾ ਠੀਕ ਹੈ ਸਰ ਠੀਕ ਹੈ ਓਕੇ ਥੈਂਕ ਯੂ ਬਿਲਕੁਲ ਡਾਕਟਰ ਸਾਹਿਬ ਕਈ ਵਾਰੀ ਕੁਛ ਐਸੇ ਸਰੋਤੇ ਹੁੰਦੇ ਨੇ ਜਿਨ੍ਹਾਂ ਕੋਲ ਬਹੁਤ ਹੀ ਜ਼ਿਆਦਾ ਅਹਿਮ ਜਾਣਕਾਰੀ ਵਾਲੇ ਸਵਾਲ ਪੁੱਛਦੇ ਨੇ ਫਿਰ ਸਾਡੇ ਤੋਂ ਵੀ ਨਹੀਂ ਰਿਹਾ ਜਾਂਦਾ ਕਿਉਂਕਿ ਉਹ ਸਾਰੇ ਦੇ ਸਾਰੇ ਸਵਾਲ ਜਿਹੜੇ ਅਸੀਂ ਪੁੱਛਣੇ ਸੀਗੇ ਉਹ ਕਈ ਵਾਰੀ ਸਰੋਤੇ ਵੀ ਪੁੱਛ ਲੈਂਦੇ ਨੇ ਡਾਕਟਰ ਸਾਹਿਬ ਜੇਕਰ ਆਪਾਂ ਗੱਲ ਕਰੀਏ ਨਿੰਮ ਦੇ ਬਹੁਤ ਜ਼ਿਆਦਾ ਫਾਇਦੇ ਨੇ ਤੇ ਨਿੰਮ ਦੀ ਦਾਤਣ ਅਸੀਂ ਪੁਰਾਤਨ ਪਿਛੋਕੜ ਸਮੇਂ ਤੋਂ ਬਹੁਤ ਲੰਬੇ ਸਮੇਂ ਤੇ ਕਰਦੇ ਆਉਂਦੇ ਸੀਗੇ ਪਰ ਤਕਰੀਬਨ ਪਿਛਲੇ ਕੁਛ ਇੱਕ ਦੋ ਦਹਾਕਿਆਂ ਤੋਂ ਆਪਾਂ ਗੱਲ ਕਰੀਏ ਤਾਂ ਇੱਕ ਦੋ ਦਹਾਕਿਆਂ ਦੇ ਵਿੱਚ ਅਸੀਂ ਇਸ ਦਾਤਣ ਦਾ ਸੇਵਨ ਕਰਨਾ ਬੰਦ ਕਰਤਾ ਪਰ ਅੱਜ ਕੁਛ ਪਰਸੈਂਟ ਤੱਕ ਲੋਕ ਨੇ ਜਿਹੜੀ ਕਿ
अक्सर असी मेन बाजार दे विच देखदे आ ओह निम दीआं दातना लैके बैठे हुंदे ने ते उहनां कोले कुछ क बंदे ही पहुंचदे ने ओह दातना लैण वास्ते। निम दी दातन ते जां फिर अज दे टूथपेस्ट दे विच की फायदे ने की नुकसान ने? ਹਾਂਜੀ ਜੀ ਸਿੰਘ ਜੀ, ਪੁਰਾਣੇ ਜਨਮ ਸਮੇਂ ਦੇ ਵਿੱਚ ਜਦੋਂ ਲੋਕੀ ਨਿੰਬ ਦੀ ਦਾਤਣ ਕਰਦੇ ਸੀ ਜਾਂ ਕਿੱਕਰ ਦੀ ਦਾਤਣ ਕਰਦੇ ਸੀ ਜਾਂ ਸੰਭਾਲ ਦੀ ਦਾਤਣ ਕਰਦੇ ਸੀ, ਹਾਂਜੀ ਉਹਦੇ ਨਾਲ ਕੀ ਹੁੰਦਾ ਸੀ, ਜਦੋਂ ਅਸੀਂ ਦਾਤਣ ਕਰਦੇ ਸੀ ਇੱਕ ਤਾਂ ਸਾਡੇ ਦੰਦਾਂ ਦੀ ਜਿਹੜੀ ਹੁੰਦੀ ਸੀ ਉਹ ਕਸਰਤ ਹੁੰਦੀ। ਠੀਕ ਹੈ ਜੀ। ਜਦੋਂ ਦਾਤਣ ਕਰਦੇ ਸੀ ਉਹ ਦਾਤਣ ਕਰਨ ਦੇ ਨਾਲ ਅੰਦਰੋਂ ਜਿਹੜਾ ਰਸ ਨਿਕਲਦਾ ਕੋਈ ਵੀ ਕੀਟਾਣੂ ਹੁੰਦਾ ਸੀਗਾ ਉਹ ਸਾਰਾ ਦੰਦਾਂ ਦੇ ਵਿੱਚ ਹੁੰਦਾ ਸੀ, ਸਾਰਾ ਬਾਹਰ ਆ ਜਾਂਦਾ ਸੀਗਾ। ਅੱਛਾ ਜੀ। ਕੋਈ ਕੀੜਾ ਵਗੈਰਾ ਹੁੰਦਾ ਸੀਗਾ ਜਾਂ ਕੋਈ ਮਤਲਬ ਦੰਦਾਂ ਤੇ ਕੋਈ ਕੀੜਾ ਜੰਮਿਆ ਹੁੰਦਾ ਸੀ, ਮੈਲ ਜੰਮੀ ਹੁੰਦੀ ਸੀ, ਦਾਤਣ ਕਰਨ ਦੇ ਨਾਲ ਸਾਰਾ ਬਾਹਰ ਆ ਜਾਂਦਾ ਸੀਗਾ। ਤੇ ਅੱਜ ਕੀ ਕਰਦੇ ਆ, ਜੇ ਮੰਨ ਲਓ ਵੀ ਅਸੀਂ ਦਾਤਣ ਕਰਦੇ ਆ ਨਿੰਮ ਦੀ, ਉਹ ਜੇ ਸਾਡੇ ਅੰਦਰ ਵੀ ਚਲੇ ਜਾਵੇ, ਸਾਡੇ ਪੇਟ ਵੀ ਚਲੇ ਜਾਵੇ, ਤਾਂ ਸਾਡਾ ਉਹਦੇ ਕੋਈ ਨੁਕਸਾਨ ਨੀ ਹੁੰਦਾ ਉਹਦੇ ਨਾਲ। ਪਰ ਜੇ ਅੱਜ ਅਸੀਂ ਟੁੱਥਪੇਸਟਾਂ ਦੀ ਗੱਲ ਕਰੀਏ, ਜਿਹੜੀਆਂ ਬਜ਼ਾਰੂ ਟੁੱਥਪੇਸਟਾਂ ਨੇ ਜਿਹਨਾਂ ਦੀ ਟੀਵੀ ਤੇ ਬਹੁਤ ਜ਼ਿਆਦਾ ਐਡ ਆਉਂਦੀ ਆ, ਉਹ ਭਾਵੇਂ ਕੰਪਨੀਆਂ ਕਹੀ ਜਾਣ ਵੀ ਇਹ 100% ਹਰਬਲ ਨੇ, ਪਰ ਉਸ ਦੇ ਵਿੱਚ ਕੁਛ ਨਾ ਕੁਛ ਕੈਮੀਕਲ ਪਦਾਰਥ ਜ਼ਰੂਰ ਮਿਲੇ ਹੁੰਦੇ ਨੇ। ਇਸ ਤੋਂ ਮੈਂ ਇਹੀ ਸਲਾਹ ਦਊਂਗਾ ਵੀ ਜਿਹੜੀ ਸਾਨੂੰ ਨਿੰਮ ਦੀ ਦਾਤਣ, ਟਾਲੀ ਦੀ ਦਾਤਣ ਹੋਊਗੀ ਜਾਂ ਕਿੱਕਰ ਦੀ ਹੋਊਗੀ ਜਾਂ ਸੰਭਾਲ ਦੀ ਦਾਤਣ ਕਰਨੀ ਸਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ। ਔਰ ਇੱਕ ਤੁਸੀਂ ਹੋਰ ਵੀ ਦੇਖਣਾ, ਪੁਰਾਣੇ ਬਜ਼ੁਰਗ ਨੇ ਜਿਹੜੇ ਜਾਂ ਉਹਨਾਂ ਦੇ ਦੰਦ ਅੱਜ ਵੀ ਬਹੁਤ ਦੇ ਕਾਮਯਾਬ ਹੋਣਗੇ, ਜਿੰਨੇ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਸਾਡੇ ਅੱਜ ਦੀ ਨਵੀਂ ਪੀੜ੍ਹੀ ਆ ਉਹ 22-23 ਸਾਲ ਦੇ ਵਿੱਚ ਵੀ ਆ 30 ਸਾਲ ਦੰਦ ਕਢਾਉਣ ਜੜਾ ਕਢਾਉਣ ਲੱਗੇ ਹੋਏ। ਠੀਕ ਹੈ ਜੀ। ਤੇ ਡਾਕਟਰ ਸਾਹਿਬ, ਨਿੰਮ ਦਾ ਜਿਹੜਾ ਫਰੂਟ ਹੈ, ਹਨਾ ਫਰੂਟ ਹੀ ਕਹੂੰਗਾ ਕਿਉਂਕਿ ਅਕਸਰ ਨਿੰਮ ਦੇ ਉੱਤੇ ਉਹ ਲੱਗਿਆ ਹੁੰਦਾ, ਤੇ ਉਹ ਨਿੰਮ ਦੀਆਂ ਨਿਮੋਲੀਆਂ ਸਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਅਹਿਮ ਰੱਖਦੀਆਂ ਨੇ? ਜਿਹੜੀ ਨਿੰਮ ਦੀ ਨਿਮੋਲੀ ਹੈ ਜੀ, ਉਹ ਜਿਵੇਂ ਬਹੁਤ ਹੀ ਦਵਾਈਆਂ ਦੇ ਨਾਲ ਮਿਲਾ ਕੇ ਮੇਲ ਕਰਕੇ ਕੰਮ ਕਰਦੀ ਆ, ਜੇ ਆਪਾਂ ਗੱਲ ਕਰੀਏ ਉਹ ਸ਼ੂਗਰ ਅਤੇ ਬਵਾਸੀਰ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਦੀ। ਠੀਕ ਹੈ। ਜਿੱਦਾਂ ਹੁਣ ਆਪਾਂ ਗੱਲ ਕਰੀਏ ਨਿੰਮ ਦੀਆਂ ਨਿਮੋਲੀਆਂ ਲੈ ਲਓ 50 ਗ੍ਰਾਮ, ਇੱਕ ਹੁੰਦੀ ਆ ਬਰਕੈਣ ਦੀ ਗਟੋਲੀ 50 ਗ੍ਰਾਮ, ਇੱਕ ਹੁੰਦਾ ਬੀਜ ਰਹਿਤ ਮੁਨੱਕਾ 50 ਗ੍ਰਾਮ, ਤੁਸੀਂ ਇੱਕ ਲੈ ਲਓ ਹਿੰਗ ਭੁੰਨੀ ਹੋਈ 30 ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਨੂੰ, ਮੁਨੱਕੇ ਨੂੰ ਛੱਡ ਕੇ ਸਾਰੀਆਂ ਚੀਜ਼ਾਂ ਕੁੱਟ ਕੇ ਕਪੜੇ ਛਾਣ ਕਰ ਲਓ। ਠੀਕ ਹੈ। ਜਦੋਂ ਇਹ ਸਾਰਾ ਪਾਊਡਰ ਬਣ ਗਿਆ ਫਿਰ ਉਹਦੇ ਵਿੱਚ ਮੁਨੱਕਾ ਪਾ ਲਓ। ਮੁਨੱਕਾ ਪਾ ਕੇ ਜਦੋਂ ਸਾਰੀਆਂ ਚੀਜ਼ਾਂ ਇੱਕ ਸਮਾਨ ਹੋ ਜਾਣ ਫਿਰ ਉਹਦੀਆਂ ਤੁਸੀਂ ਕੀ ਕਰੋ, ਉਹਦੀਆਂ ਗੋਲੀਆਂ ਵੱਟ ਲਓ, ਜਿੱਦਾਂ ਮਤਲਬ ਬੇਰ ਹੋ ਗਿਆ। ਅੱਛਾ ਜੀ। ਬੇਰ ਦੇ ਸਮਾਨ ਦੀਆਂ ਗੋਲੀਆਂ ਵੱਟ ਕੇ ਉਹਦੀ ਇੱਕ ਗੋਲੀ ਸਵੇਰੇ ਇੱਕ ਸ਼ਾਮ ਬੱਕਰੀ ਦੇ ਦੁੱਧ ਨਾਲ ਲਓ। ਇਸ ਦੇ ਨਾਲ ਕੀ ਹੁੰਦਾ, ਜਿਹੜੀ ਸਾਡੀ ਖੂਨੀ ਬਵਾਸੀਰ ਹੋਵੇ, ਬਾਦੀ ਬਵਾਸੀਰ ਹੋਵੇ, ਉਹ 5 ਤੋਂ ਲੈ ਕੇ 7 ਦਿਨਾਂ ਦੇ ਵਿੱਚ ਵਿੱਚ ਹੀ ਇਹ ਸ਼ਰਤੀਆ ਇਲਾਜ ਆ ਵੀ ਉਹ ਬਵਾਸੀਰ ਉਹਦੇ ਨਾਲ ਠੀਕ ਹੋ ਜਾਂਦੀ ਹੈ। ਠੀਕ ਹੈ ਜੀ। ਜਿਹੜੀ ਨਿੰਮ ਦੀ ਨਿਮੋਲੀ ਆ ਇਹ ਇੱਥੇ ਜ਼ਿਆਦਾ ਕੰਮ ਕਰਦੀ। ਬਿਲਕੁਲ ਡਾਕਟਰ ਸਾਹਿਬ, ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਨਿੰਮ ਸਾਡੇ ਅਹਿਮ ਰੋਲ ਅਦਾ ਕਰਦੀ ਹੈ। ਤੇ ਜੇਕਰ ਅੱਜ ਦੇ ਸਮੇਂ ਆਪਾਂ ਜਿਵੇਂ ਹੁਣ ਕੋਵਿਡ ਦੇ ਵੱਡੇ ਕਾਲ ਦੇ ਵਿੱਚੋਂ ਨਿਕਲੇ ਤੇ ਹੁਣ ਆਕਸੀਜਨ ਦੇ ਸਮੇਂ ਦੇ ਵਿੱਚ ਆਪਾਂ ਕਿਤੇ ਨਾ ਕਿਤੇ ਹਰ ਪਾਸੇ ਆਕਸੀਜਨ ਲੱਭਦੇ ਫਿਰਦੇ ਹਾਂ, ਤੇ ਨਿੰਮ ਅੱਜ ਦੇ ਸਮੇਂ ਦੇ ਵਿੱਚ ਵੀ ਉਸ ਆਕਸੀਜਨ ਦਾ ਕੰਮ ਅਦਾ ਕਰ ਰਹੀ ਹੈ। ਤੇ ਜਾਂ ਫਿਰ ਸਾਨੂੰ ਨਿੰਮ ਜਾਂ ਪਿੱਪਲ ਤੇ ਜਾਂ ਫਿਰ ਜਿਵੇਂ ਸੈਣੀ ਸਾਹਿਬ ਨੇ ਇੱਕ ਹੋਰ ਬੂਟੇ ਦਾ ਨਾਮ ਲਿਆ ਸੀ, ਸਰੀ ਕੀ ਸੀਗਾ ਉਹਦਾ ਨਾਮ ਮੇਰੇ ਦਿਮਾਗ ਚੋਂ ਨਿਕਲ ਗਿਆ ਜੀ, ਵੀ ਉਹਨਾਂ ਦੀ ਵਰਤੋਂ ਸਾਨੂੰ ਕਿਤੇ ਨਾ ਕਿਤੇ ਆਪਣੇ ਜਿਹੜੇ ਪਾਰਕ ਨੇ ਉਹਨਾਂ ਦੇ ਵਿੱਚ ਲਗਾ ਕੇ ਜਾਂ ਆਪਣੇ ਗਲੀ ਮੁਹੱਲੇ ਜਾਂ ਫਿਰ ਆਪਣੇ ਖੇਤਾਂ ਦੇ ਵਿੱਚ ਕਰਕੇ, ਇਸ ਕਰਕੇ ਸਾਨੂੰ ਆਪਣੀ ਜ਼ਿੰਦਗੀ ਜਾਂ ਆਉਣ ਵਾਲੀਆਂ ਪੀੜ੍ਹੀਆਂ ਦੇ ਫਿਊਚਰ ਨੂੰ ਬਚਾਉਣਾ ਚਾਹੀਦਾ। ਤੁਸੀਂ ਜਾਂਦੇ ਜਾਂਦੇ ਜੀ ਸਮੁੱਚੇ ਇਨਸਾਨੀਅਤ ਨੂੰ ਜਾਂ ਫਿਰ ਆਉਣ ਵਾਲੀ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਕੁਲਵੀਰ ਸਿੰਘ ਜੀ, ਅੱਜ ਦੇ ਸਮੇਂ ਦੇ ਵਿੱਚ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ, ਜਿਵੇਂ ਅੱਜ ਦੇ ਸਮੇਂ ਦੇ ਵਿੱਚ ਦਰਖਤਾਂ ਦੀ ਵੱਧ ਤੋਂ ਵੱਧ ਕਟਾਈ ਹੋਈ ਆ, ਹਾਂਜੀ, ਉੱਥੇ ਸਾਨੂੰ ਹਰੇਕ ਬੰਦੇ ਨੂੰ ਆਪਣਾ ਇੱਕ ਫਰਜ਼ ਔਰ ਧਰਮ ਸਮਝਣਾ ਚਾਹੀਦਾ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਾਂ 10 ਦਰਖਤ ਜਾਂ 15 ਜਾਂ 20 ਦਰਖਤ ਮੈਂ ਆਪਣੀ ਰਹਿੰਦੀ ਜ਼ਿੰਦਗੀ ਦੇ ਵਿੱਚ ਲਾਉਣੇ ਆ। ਜੇ ਅਸੀਂ ਇਹ ਦਰਖਤ, ਉਹਦੇ ਵਿੱਚੋਂ ਸਭ ਤੋਂ ਪਹਿਲਾ ਦਰਖਤ ਨਿੰਮ ਦਾ ਹੋ ਗਿਆ, ਪਿੱਪਲ ਦਾ ਹੋ ਗਿਆ, ਸੁਹੰਜਣੇ ਦਾ ਹੋ ਗਿਆ, ਜੇ ਅਸੀਂ ਇਹ ਦਰਖਤ ਲਾਉਂਗੇ ਜਿੱਥੇ ਸਾਨੂੰ ਅੱਜ ਆਕਸੀਜਨ ਵਰਗੀ ਘਾਟ ਦੀ ਲੋੜ ਨਹੀਂ ਪਊਗੀ, ਤਾਂ ਉੱਥੇ ਜਿਹੜੀਆਂ ਸਾਨੂੰ ਬਿਮਾਰੀਆਂ ਤੋਂ ਬਚਣ ਲਈ ਵੀ ਇਹਨਾਂ ਦਰਖਤਾਂ ਦੀ ਜ਼ਰੂਰਤ ਵੀ ਪੈਣੀ ਆ, ਔਰ ਸਾਨੂੰ
ਕਿਸੇ ਹੋਰ ਕੈਮੀਕਲ ਦਵਾਈ ਖਾਣ ਦੀ ਜ਼ਰੂਰਤ ਨਹੀਂ ਪਊਗੀ। ਤੇ ਡਾਕਟਰ ਸਾਹਿਬ ਇੱਥੇ ਇੱਕ ਵਰਿੰਦਰਪਾਲ ਜੀ ਦਾ ਵੀ ਮੈਸੇਜ ਆ ਗਿਆ ਵੀ ਬਹੁਤ ਵਧੀਆ, ਉਹਨਾਂ ਨੇ ਇੱਕ ਵਿਚਾਰ ਸਾਂਝਾ ਕਰਿਆ ਜੀ। ਕਹਿੰਦੇ ਵੀ ਜਦੋਂ ਵੀ ਅਸੀਂ ਹਿੰਦੁਸਤਾਨ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤੇ ਜਦੋਂ ਹਿੰਦੁਸਤਾਨ ਦੀ ਗੱਲ ਹੁੰਦੀ ਹੈ ਤਾਂ ਅਕਸਰ ਜਦੋਂ ਵੀ ਆਪਾਂ ਕੋਈ ਸਾਬਣ, ਟੁੱਥਪੇਸਟ ਜਾਂ ਫਿਰ ਕੋਈ ਫੇਸ ਵਾਸ਼ ਖਰੀਦਦੇ ਹਾਂ ਤਾਂ ਉਹਦੇ ਤੇ ਇੱਕ ਬਾਰਕੋਡ ਲੱਗਿਆ ਹੁੰਦਾ, ਕਲਰ ਲੱਗਿਆ ਹੁੰਦਾ, ਯਾਨੀ ਕਿ ਇਹਨਾਂ ਨੇ ਇੱਕ ਬਲੈਕ, ਯੈਲੋ, ਰੈੱਡ, ਬਲੂ, ਇਹ ਤਿੰਨ ਕਲਰ, ਤਿੰਨ ਚਾਰ ਤਰ੍ਹਾਂ ਦੀਆਂ ਫੋਟੋਆਂ ਪਿੱਕ ਕਰਕੇ ਭੇਜੀਆਂ ਨੇ। ਉਹ ਕਹਿੰਦੇ ਨੇ ਵੀ ਇਹ ਕੱਲਾ ਇੱਕ ਨਿੰਮ ਦਾ ਦਰਖਤ ਹੈ ਜਾਂ ਨਿੰਮ ਦਾ ਇੱਕ ਪ੍ਰੋਡਕਟ ਐਸਾ ਜਾਂ ਸਾਬਣ ਹੈ ਜਾਂ ਫਿਰ ਫੇਸ ਵਾਸ਼ ਹੈ ਜਿਸ ਦੇ ਉੱਤੇ ਸਿਰਫ ਗ੍ਰੀਨ ਹੁੰਦਾ ਉਹ ਸਿੰਬਲ ਜਾਂ ਕਲਰ, ਬਾਕੀ ਸਾਰਿਆਂ ਦੇ ਉੱਤੇ ਬਲੈਕ ਹੁੰਦਾ, ਜਿਹਦੇ ਉੱਤੇ ਬਲੈਕ ਹੁੰਦਾ ਉਹ 100% ਕੈਮੀਕਲ ਹੁੰਦਾ ਤੇ ਨਿੰਮ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮੀਕਲ ਮਿਕਸ ਨਹੀਂ ਹੁੰਦਾ। ਤੇ ਬਿਲਕੁਲ ਜੀ ਵਰਿੰਦਰਪਾਲ ਜੀ, ਤੁਹਾਡਾ ਵੀ ਇਹ ਅਹਿਮ ਜਾਣਕਾਰੀ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ। ਤੇ ਡਾਕਟਰ ਸਾਹਿਬ ਜਾਂਦੇ ਜਾਂਦੇ ਤੁਹਾਡਾ ਆਪਣਾ ਨੰਬਰ ਵੀ ਸਾਂਝਾ ਕਰ ਦੋ ਜੀ। ਹਾਂਜੀ, 9463942049 ਬਿਲਕੁਲ ਜੀ, ਇਹ ਸੀਗਾ ਅੱਜ ਦਾ ਪ੍ਰੋਗਰਾਮ ਜਿਸ ਦੇ ਵਿੱਚ ਬਹੁਤ ਅਹਿਮ ਜਾਣਕਾਰੀ ਦਿੱਤੀ ਡਾਕਟਰ ਸ਼ੇਰ ਸਿੰਘ ਮੰਡੇਰ ਜੀ ਨੇ, ਕਿਉਂਕਿ ਜ਼ਿੰਦਗੀ ਦੇ ਵਿੱਚ ਸਭ ਤੋਂ ਜੇਕਰ ਅਸੀਂ ਆਪਣੀ ਲਾਈਫ ਦੇ ਵਿੱਚ ਵੱਧ ਵਰਤੋਂ ਦੇ ਵਿੱਚ ਲਿਆਉਣ ਵਾਲਾ ਬੂਟਾ ਮੰਡੀਏ ਤਾਂ ਉਹ ਹੈ ਨਿੰਮ, ਕਿਉਂਕਿ ਸਾਡੇ ਜਨਮ ਲੈਣ ਤੋਂ ਐਂਡ ਆਲੇ ਸਮੇਂ ਤੱਕ ਹੀ ਨਿੰਮ ਦਾ ਪ੍ਰਯੋਗ ਕੀਤਾ ਜਾਂਦਾ। ਕਿਤੇ ਨਾ ਕਿਤੇ ਇਹ ਭਾਵੇਂ ਅਸੀਂ ਆਪਣੀ ਧਾਰਮਿਕ ਆਸਥਾ ਮੰਨ ਲਈਏ ਜਾਂ ਫਿਰ ਕੋਈ ਹੋਰ ਵਿਚਾਰਧਾਰਾ ਮੰਨ ਲਈਏ, ਪਰ ਇੱਥੇ ਇਸ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ ਕਿ ਇਸ ਨਿੰਮ ਦੇ ਬੂਟੇ ਨੂੰ ਸਾਡੇ ਬਚਪਨ ਤੋਂ ਲੈ ਕੇ ਅਖੀਰ ਸਮੇਂ ਤੱਕ ਇਸ ਦਾ ਪ੍ਰਯੋਗ ਨਹੀਂ ਕੀਤਾ ਜਾਂਦਾ। ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਇਸ ਬੂਟੇ ਨੂੰ ਹਰ ਇੱਕ ਗਲੀ ਮੁਹੱਲੇ, ਆਪਣੇ ਆਪਣੇ ਪਾਰਕਾਂ ਦੇ ਵਿੱਚ ਜਾਂ ਫਿਰ ਰੋਡ ਦੇ ਉੱਤੇ ਲਗਾਉਣਾ ਚਾਹੀਦਾ। ਤੇ ਇੱਥੇ ਮੈਂ ਸਾਰੇ ਰੇਡੀਓ ਚੰਨ ਪਰਦੇਸੀ ਦੇ ਸੁਣਨ ਵਾਲੇ ਸਾਰੇ ਸਤਿਕਾਰਯੋਗ ਸਰੋਤਿਆਂ ਨੂੰ ਇੱਕ ਬੇਨਤੀ ਵੀ ਕਰੂੰਗਾ ਜੀ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਮੀਂਹਾਂ ਦੇ ਦਿਨ ਸ਼ੁਰੂ ਹੋਣ ਵਾਲੇ ਨੇ, ਤੁਸੀਂ ਸਾਰੇ ਹੀ ਜਿਵੇਂ ਹੁਣ ਨਿੰਮ ਦੇ ਦਰਖਤਾਂ ਨੂੰ ਦੇਖੋਗੇ ਉਹਦੇ ਨਿਮੋਲੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਉਸ ਨਿਮੋਲੀਆਂ ਨੂੰ ਚੁੱਗ ਕੇ ਉਹਨਾਂ ਨੂੰ ਮਿੱਟੀ ਦੇ ਇੱਕ ਥੋੜੇ ਜੇ ਗੋਲੇ ਬਣਾ ਕੇ ਰੱਖ ਲਓ। ਫਿਰ ਜਦੋਂ ਵੀ ਤੁਸੀਂ ਟਰੈਵਲ ਕਰਦੇ ਹੋ ਕਿਤੇ ਨਾ ਕਿਤੇ ਰੋਡ ਦੇ ਆਲੇ ਦੁਆਲੇ ਸਿੱਟ ਜਾਓ, ਮੀਂਹਾਂ ਦੇ ਦਿਨਾਂ ਦੇ ਵਿੱਚ ਉਹੀ ਉਹ ਬੂਟੇ ਦਾ ਰੂਪ ਧਾਰਨ ਕਰ ਲੈਣਗੇ ਤੇ ਫਿਰ ਉਸ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਬਚਾ ਸਕਦੇ ਹਾਂ। ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਤੁਸੀਂ ਆਪਣੇ ਵਿਚਾਰਾਂ ਦੀ ਸਾਂਝ ਰੇਡੀਓ ਚੰਨ ਪਰਦੇਸੀ ਦੇ ਮਾਧਿਅਮ ਰਾਹੀਂ ਜ਼ਰੂਰ ਪਾਇਓ ਤੇ ਨਾਲ ਨਾਲ ਜੇਕਰ ਤੁਸੀਂ ਵੀ ਆਪਣੇ ਕਿਸੇ ਕੰਮ ਕਰ ਦੀ ਐਡਵਰਟਾਈਜ਼ਮੈਂਟ ਰੇਡੀਓ ਚੰਨ ਪਰਦੇਸੀ ਦੇ ਮਾਧਿਅਮ ਰਾਹੀਂ ਕਰਨਾ ਚਾਹੁੰਦੇ ਹੋ ਤਾਂ ਗੱਲਬਾਤ ਕਰ ਸਕਦੇ ਹੋ ਜੀ ਸਰਵਨ ਟਿਵਾਣਾ ਜੀ ਨੂੰ 219-670-4579 ਤੇ ਨਾਲ ਨਾਲ ਗੱਲਬਾਤ ਕਰ ਸਕਦੇ ਹੋ ਦਰਸ਼ਨ ਬਸਰਾਓ ਜੀ ਦੇ ਨਾਲ 815-557-4999। ਜ਼ਿੰਦਗੀ ਜ਼ਿੰਦਾਬਾਦ, ਰੱਬ ਰਾਖਾ, ਆਪਣੇ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹੋ, ਆਪਣੇ ਪਰਿਵਾਰਾਂ ਦੇ ਨਾਲ ਮਿਲ ਜੁਲ ਕੇ ਰਹੋ। ਜ਼ਿੰਦਗੀ ਜ਼ਿੰਦਾਬਾਦ, ਜਾਂਦੇ ਜਾਂਦੇ ਤੁਹਾਡੇ ਵਾਸਤੇ ਇਹ ਗੀਤ।